दोबारा वेलकम जी स्टूडेंट्स। तुसी देख रहे हो माशाल्लाह बहुत सारे दोस्त पास हो गए ने। आज दे दिन च 3 स्टूडेंट पास होए ने, सिर्फ एक दिन च तीन माशाल्लाह स्टूडेंट पास माशाल्लाह होए सर ने। जनाब अली वकास साहब पाकिस्तान सियालकोट तू, इटली रोमानो दी लोम्बार दिया बेरगामो शहरे, और इसे पिंड शहर दे विच भी कोर भी दोस्त पास होए ने। जनाब मोहम्मद नईम अख्तर साहब पाकिस्तान गुजरात और इटली रोमानो दी लोम्बार दी मिनट बैरगामो शहर तो। तीसरे दोस्त पास हुए ने जनाब शुएब अख्तर साहब, इटली बियेला शहर है और पाकिस्तान मंडी बहाउद्दीन। और साढ़े चौथे दोस्त पास हुए ने अरविंदर सिंह साहब, इटली पारमा शहर तो, और इंडिया गुरदासपुर, हाँ गुरदासपुर पंजाब तो। माशाल्लाह जनाब अरविंदर सिंह साहब नु कांग्रेचुलेशन। जनाब नईम अख्तर साहब, अली वकास साहब, शोएब अख्तर साहब, चार साहबा नु कांग्रेचुलेशन। बहुत बहुत मुबारक मेरी तरफों भी, मेरे दोस्तों की तरफों भी। बहुत थैंक बहुत यू दादी, मुबारक सलाम शुक्रिया जी, मुबारक बहुत शुक्रिया। शुक्रिया आमीन आमीन, बहुत शुक्रिया, शुक्रिया आमीन। थैंक यू जी। चार दोस्त लाइसेंस कर गए नी, चौका लग गया। मुबारक थैंक यू जी। आमीन आमीन, मेरी तरफ ही बहुत बहुत मुबारक हो, बहुत बहुत ज्यादा बधाइयां। पास फोटो नहीं हुई बंदे हुए ने साहब और अरविंदर सिंह साहब। पाकिस्तान मंडी बावद्दीन एक झंडा लगा, एक गुजरात, एक सियालकोट और एक बिल्कुल। मैं इंशाल्लाह इंडिया झंडा लगे गुरदासपुर च। वाह जी वाह, इटली और एक पिंड चू दो साहब पास हुए ने। तुसी क्लास च मौजूद हो दोवे, रोमानो दी लोम्बार दी या बैरगामो वाले? इंटरव्यू वाले चू केड़ा केड़ा साहब मौजूद है? अली वकास, शुएब अख्तर, नईम अख्तर, जी सर शोएब अख्तर। शुएब अख्तर साहब ने, ओके, अरविंदर सिंह साहब ने, दो ने। हाँ जी अच्छा जी, चलो जी दोवां साहबां नाल गल करने। पहले ते शुएब अख्तर साहब दसनगे की हालात रहे ने। अज पेपर होया शुएब भाई तुहाडा? जी आज होया सुबह 8 बजे। वाह जी वाह, ते की हालात सी पेपर तू पहले ते पेपर तू बाद, ते फिर बल्ले बल्ले होगी। अज खूब मुबारकां चल रही होनियां ने, को खर्चा मर्चा भी कीता होना अज शुएब भाई ने। जी शुएब बिल्कुल भाई इंशाल्लाह पेपर तू इंशाल्लाह पहले तुहाडी की फीलिंग चल रही सी, या कल शाम नु की हालात सी तुहाडे? सर जी, शाम दी जिहड़ी सूरत हाल है ना, पेपर दे लिहाज नाल ते बड़ी मतलब बेहतर सी, ठीक ते है जी, कोई मतलब पेपर दी टेंशन नहीं सी है, वाह जी लेकिन उंज थोड़ी प्रॉब्लम जिहड़ी है ना, वो मेरे सर दा दर्द जिहड़ी है ना, वो वाह, हाँ गायब गायब रहंदी है, ते वो अच्छा, मतलब काफी 1 हफ्ते तो जिहड़ा ना प्रॉब्लम लगातार हो रही। स्ट्रेस परेशानी टेंशन भी हैगी सी इस जी बार नहीं, पेपर है मेरा? पेपर दी कोई टेंशन नहीं सी, अच्छा वाह जी वाह, पूरे पेपर निडर दी हो कोई तुम नहीं, तो। वो तो मैं तुहानू मतलब राबते च भी रहा, तुहानू दसदा रहा कि हाँ पेपर दी अलहमदुल्ला तैयारी ठीक हुई है, पेपर दी नहीं टेंशन जीओ जरा, जीओ, लेकिन वो अच्छा वैसे भी मैं जड़ा ना प्रॉब्लम होती है। अच्छा ते शुएब भाई तड़ा कैसा रहा है ये तजर्बा, कितने टाइम च कवर कीता जे, पहला थोड़ा ये दसो। सर जी मैं 5 फरवरी एडमिशन लिया, 5 फरवरी पहली क्लास ली, फरवरी, ते ठीक है, हाँ 27-28 जनवरी मतलब एडमिशन होया मेरा, फीस पे की थी, लेकिन क्लास जी 5 फरवरी ली। फरवरी, मार्च, अप्रैल जी ते भाई मई, हाँ 4 महीने है ना, फरवरी, जी मार्च, 4 महीने अप्रैल, मई, 4 महीने विच जनाब ने चौका मार दिता है। और शुएब अख्तर साहब आज फोलियो रोजा लैके बैठे ने, सर, बहुत 4 महीने जबरदस्त, विच भी जेड़ा महीना रमजान था ना, वो पढ़ाई ज्यादा नहीं हुई ना, कोई प्रैक्टिस। तैयारी हुई है अच्छा चलो या जी, बहुत नाइस। अरविंदर सिंह साहब साढ़े नाल बैठे ने, बड़े काबिले एहतराम और बड़े मोहब्बत वाले भी सी। जेड़ा साहब दोस्त पास होंदा सी दिल खोल के मुबारक आखदे सी, अज वेखो मुबारक लै के माशाल्लाह बैठे ने। थैंक अरविंदर सिंह साहब दोबारा कंग्रेचुलेशन, बड़ी खुशी हुई है। यू अलहमदुल्ला जी। शुक्र है रब दा पास हो गए हो, बहुत खुशी हुई। तुहाडा मुस्कुराता चेहरा होया देख के, यकीन करो ए तुहाडी मुस्कुराहट ही मेरी फीस है, ठीक है ना? सही है सर जी, बिल्कुल और ए ऐसी फीस है कि ए हमेशा मेरे कोल रहनी है ना? ठीक है जी, माशाल्लाह अरविंदर सिंह साहब, सारे स्माइल तो ही देती है जी। जियो जियो जियो। अच्छा अरविंदर सिंह साहब, मेरा थोड़ा टाइम लग गया सी लेकिन डटे रहे ने मैदान दे विचू, हले नहीं आया भी। हवावां जी तेज भी आईयां, बारिशां तूफान भी आए, लेकिन इन्हें क्या लाइसेंस लेके जाना है, और लेके बैठे ने। अरविंदर सारे सिंह साहब खुल के दसो कितना टाइम लाया जे? अप्रैल तो जो क्लासा स्टार्ट हुई तुम्हारी अच्छा उदो स्टार्ट किया है, बाद चो तुम पाकिस्तान जो वापस आए जे क्लासा मिस हो गई तुम्हारी, तो इसलिए तैयारी मेरी हो सर गई थी।
साल अप्रैल 2020 दी अप्रैल सितंबर अप्रैल मई यानी 13 महीने लगे ने। हां जी 13 महीने सर ओ च मेरा सितंबर महीने जे लाइसेंस मिलया जे बी मैं फाइल जमा कराई थे हुन मेनू टाइम मिलया जे। हां तुसा ची पतन ते कीता की कीता जी बी दे बल्ले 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 लो जी वेखो मैं पुलिया बैठा सी स्टूडेंट चीप पतंते वाले एक बार मुबारक फिर आख सड़ो वाई मुबारक जी मुबारक मुबारक होवे जी दोबारा तो अलीना जी पतंते ची वाले ने मुबारक होए पाजी हां चीप पतंते वाले ने माशाल्लाह मैंने कहा कि ए ते चेहरा मैं आगे भी देखता रहना पाजी नु आगे मुबारक ले बैठना हां हां आगे बिल्कुल अरविंदर सिंह साहब चीप पतंते कीता जी बड़ी गल है। चलो साढ़े सीनियर मेरे ना भी सीनियर हो गए अलैकुम अली वकास साहब भी आ गए ने। अली वकास साहब बहुत मुबारक दोस्ता ताड़े ना ते मुबारक आखी है वालेकुम अस्सलाम अली रजा साहब कुंपो बासु माशाल्लाह ਤੁਸੀਂ ਦੇਖ ਰਹੇ ਹੋ ਅਲੀ ਵਿਕਾਸ ਸਾਹਿਬ ਕਿਸ ਤਰ੍ਹਾਂ ਮੁਸਕਰਾ ਰਹੇ ਨੇ ਸਟੂਡੈਂਟਸ ਪਾਸ ਹੋਣ ਵਾਲੇ ਇੰਜ ਹੱਸਦੇ ਜੇ ਮਿਹਰਬਾਨੀ ਤੁਹਾਡੀਆਂ ਦੁਆਵਾਂ ਤੁਸੀਂ ਇੰਨੀ ਸਾਡੇ ਤੇ ਟਾਈਮ ਸਾਨੂੰ ਦਿੱਤਾ ਇੰਨਾ ਸਾਡੇ ਤੇ ਜ਼ਿਹਨ ਆਪਣਾ ਖਵਾਇਆ ਚਲੋ ਹਾਂ ਕੋਈ ਕੀਤਾ ਤੁਹਾਡੀ ਮਿਹਰਬਾਨੀ ਦੀ ਵਜ੍ਹਾ ਅੱਜ ਇੱਥੋਂ ਤੱਕ ਪਹੁੰਚ ਗਏ ਹਾਂ ਸਰ ਜੀ ਅੱਜ ਵੇਖੋ ਨਾ ਤੁਹਾਨੂੰ ਮਿਹਨਤ ਦਾ ਫਲ ਮਿਲਿਆ ਅੱਜ ਮਿਹਨਤ ਦਾ ਸਿਲਾ ਮਿਲਿਆ ਅੱਜ ਮਜ਼ਦੂਰੀ ਮਿਲੀ ਤੁਹਾਨੂੰ ਤੇ ਸਾਰੇ ਸਾਰੀ ਥਕਾਵਟਾਂ ਦੂਰ ਹੋ ਗਈਆਂ ਹੈ ਨਾ ਕੋਈ ਸ਼ੱਕ ਨਹੀਂ ਸਰ ਜੀ ਕੋਈ ਸ਼ੱਕ ਜ਼ਰੂਰ ਜੀ अली वकास साहब पास हुए ने। अच्छा अरविंदर सिंह साहब मुबारक हो हमारी तरफ से जी खैर मुबारक सर शुक्रिया शुक्रिया जी। आज तीन दोस्त आज दी डेट च स्टूडेंट्स पास हुए ने बड़ी फखर वाली बात है मेरे वास्ते भी ताडे वास्ते भी के अली पतंते सेंटर कामयाबी दे विच माशाल्लाह अगे वध रिहा है यकीन अली साहब आज बिल्ली दा बच्चा फाद लिया हां जी यकीन नहीं आंदा देख के मैं ते इन्ने जगह नहीं आया बस तुसा दी मेहनत और अल्लाह दी मदद है के एने एने कठे दोस्त जा रहे ने और इटालियन ड्राइविंग लाइसेंस बल्कि यूरोपियन ड्राइविंग लाइसेंस इटालियन जुबान दे विच हजारां सवालां दे विचों दी गुजरदे होया तुसी पास कर जांदे हो। अली वकास साहब ने तुसी देख रहे हो अज एक तारीख है इस महीने दी पहली तारीख है ते चौका लगा है ताजिंदर शायद उन्हां दा नाम। अच्छा चलो जी अरविंदर सिंह साहब तुसा चीप पतंते क्यों कीता साडे स्टूडेंट भी सोचदे ने पे चीप पतंते करिए के नहीं करिए जरा दसो प्लीज। सर एक ते बी लाइसेंस ताडे कोल कीता है जी पंज बहुत वधिया लगण डिया है ते जदों तुहानू बाहर वेखी दा ट्रक लाग तुरे फिरदे असीं तां ही तुहानू रिक्वेस्ट भाई सी लाइसेंस भी करा सानू। अच्छा ते तुसी जे जहाज उड़दा वेख लोगे ते फिर बस पा दे सर मैं हेलीकॉप्टर बेशा देख्या माशाल्लाह जी जी जरूर पर मेरी भी ख्वाहिश है कि मैं भी अगू चीज दा ज़ेहन बना जरूर जरूर जब मिल जाए तुझको दरिया तो समंदर तलाश कर आगे बढ़ते जाओ। अरविंदर सिंह साहब बेशक तंते दा फायदा की लगया तुहानू कि तुसा कीता इतने हिम्मत कैसे लाए वालेकुम चलो जी अस्सलामुअलैकुम सर जी अली मुजफ्फर साहब वालेकुम अस्सलाम। अच्छा मैं ते तुहाडा दूसरा स्टूडेंट जेड़ा नवीद नईम नाम दा ही दोवें इक दे इक टाइम गए अज इकट्ठे हां देन गए हां स्कूल ना उथे बैरगमो दोवें इकट्ठे ही वापसी आए हां ही आ पिंड भी इक्को ही है तुहाडा है ना जी बिल्कुल पिंड भी इक्को ही है ना रोमानो दी लंबार दिया पिंड जी बैरगमो शहर दा ते उथु पास होए ने ताडे पिंड और भी पास होए सी इक दोस्त हामिद नासिर साहब। अच्छा चले जी अरविंदर सिंह साहब नो थोड़ा पूछांगे के पाजी चीप पतंते दा की फायदा समझदे हो क्यों ए तुसा कीता माशाल्लाह कोशिश कीती है। सर मेन प्रॉब्लम जे मेरे काम दी आ बी लाइसेंस हरे कोई आगा वा हुन हर कोई जिथे जे सी लाइसेंस ही डिमांड करदे सी दे नाल चीपू जी मंगला पे आ
ईमानदारी कह रहा कि चीफ पेटेंट एक जबरदस्त ग्रीन कार्ड है, एक मुंडे का फुल है और एक फ्यूचर का कह लो कि अच्छा ऑप्शन है कि इहदी तनखाह भी अच्छी है। 2500 तो शुरू होंदी है, 2500 तो, और एक इंटरनेशनल लाइसेंस है। क्यों अरविंदर भाजी इहदे नाल सी बेल्जियम स्वीडन भी लोग चीकू ची दे नाल जॉब कर रहे ने, उत्थे ट्रक चला रहे ने, ते बहरहाल एक अच्छा ऑप्शन है। और मैं तुहाडे ते बड़ा खुश हाँ कि तुसी देखो अपने टाइम नू किस तरह सेफ करदे हो, उहदी किंज सेफ्टी करदे हो कि यार ये टाइम इधर उधर मोबाइल च वैसे भी लग जाना है। और पता है असीं सुनदे रहिंदे सी पहला भी कि मोबाइल दे जी दो इस्तेमाल ने, एक उहदा गलत राह ते एक सीधा राह। तो तुसी ऐसे शानदार लोग हो कि इस मोबाइल तू जिहड़ा सीधा राह है उहदा सही फायदा है तुसी वह हासिल कर रहे हो, बड़ी गल है। पढ़ाई नू कंटिन्यू करदे हुण अली विकास साहब कह रहे ने कि मेरा दिल करदा मैं ची वी करां, अच्छी गल है। अल्लाह जानदा है तुहाडे पैदा होण ते इसे वजह तू मठियाईयां वंडियां गईयां सी है ना, कि ऐ मुड़ा जिहड़ा ऐ साडा इंशाअल्लाह नां रोशन करेगा साडा वी साडे बजुर्गां दा, और इंशाअल्लाह ए फैमिली नू लै के टुरेगा और साडे सारे गम दूर होणगे अल्लाह दी मदद नाल। बहुत बहुत पहलो अल्लाह पाक पास करे, रब शुरुआत करे मेरे दोस्तां तो हाडी क्लास वालियां तो। आमीन आमीन जरूर इंशाल्लाह तो सारे पास हो। स्टूडेंट्स तुसां सिर्फ इको मैं मंगी है तुहाडे कोलों, होर ना मंगा कुछ भी, कि भाई तुसी हिम्मत नहीं आ रही, तुसी पिछे नहीं हटना, तुसी बस नारा मार के टुरदे जाओ मेरे पिछे पिछे, मेरे सज्जे खब्बे मेरे अगे अगे, इंशाल्लाह कार्ड ताड़ी जेब च एकदम आएगा। तुसी इंज करोगे ना जैकेट नु ताड़ी जेब च कार्ड होएगा इंशाल्लाह। जरूर हां चल जे पे असीं इंशाल्लाह, और साडा अली शेरे खुदा उहनां दा नारा साडे नाल है, वेखो ना उहनां दे ना पाक ना साडे नाल है, साडे नाल है। अच्छा ते अली विकास साहब नु थोड़ा पुछांगे इहनां दा कैसा रिहा अज दा पेपर। जी मेरा सर जी माशाल्लाह काफी अच्छा रहा, हजे मैं फुल कॉन्फिडेंस च हां, जो मैं पेपर दे के आया ना तो मैं ना मेरी एक या दो गलतियां इस उत्ते गलती नहीं मेरी होनी, मैं फुल मुतमिन हां सर, 100% मैं मुतमिन था, क्योंकि कुछ तुहाडे दो चार ट्रिक हां ना ਉਹ ਟਰੀਕਾਂ ਲਈ ਸਵਾਲ ਹੈ, ਮੈਂ ਸਰ ਜੀ ਇਹ ਟ੍ਰਿਕ ਇੱਥੇ ਦੱਸਿਆ ਇੱਥੇ ਦੱਸਿਆ, ਮੈਂ ਉਹ ਟ੍ਰਿਕ ਲਾਇਆ ਉਹ ਹੀ ਸਵਾਲ ਮੇਰੇ ਬਿਲਕੁਲ ਸਹੀ 100% ਗਿਆ। ਤੁਸੀਂ ਵੀ ਦੱਸਿਆ ਸੀ ਕਿ ਪਤੈਂਤੇ ਜਿਹੜਾ 20 ਊਨ ਹੋਵੇ ਨਾ ਉਹਦੇ ਵਾਸਤੇ, ਜੇ ਅਗਰ ਤੁਸੀਂ 20 ਲੈਣਾ ਤੇ ਉਹਦੇ ਵਾਸਤੇ ਤੁਸੀਂ ਸਿਰਫ ਇਗਜ਼ਾਮ ਨਹੀਂ ਦੇਣਾ, ਸਿਰਫ ਤੁਸੀਂ ਗਵੀ ਦੇ ਦੇਣੇ, ਜੇ ਇਗਜ਼ਾਮ ਦਾ ਇਹਨਾਂ ਚ ਸਵਾਲ ਆ ਗਿਆ ਤੁਸੀਂ ਫਾਲਸੋ ਕਰਨਾ, ਉਹ ਆਇਆ ਸੀ ਬਈ ਜੇ 20 ਤੋਂ ਊਨ ਤੋਂ ਬਾਅਦ 20 ਲੈਣਾ ਜਿਹੜਾ ਤੇ ਤੁਸੀਂ ਇਗਜ਼ਾਮ ਦਿਓ, ਮੈਂ ਫਾਲਸੋ ਮਾਰ ਕੇ ਰਿਹਾ, ਮੈਂ ਕਿਹਾ ਇਹਦੇ ਚ ਇਗਜ਼ਾਮ ਨਹੀਂ ਆਇਆ ਇਹਦੇ ਸਿਰਫ ਗਵੀ ਦਾ। ਵਾਹ ਉਹ ਬੜਾ ਇੱਕੋ ਤੁਸੀਂ ਸਿੰਬੋਲੋਜੀ ਦੇ ਵਿੱਚ ਉਹਨਾਂ ਆਖਿਆ ਸੀ, ਯਾਨੀ ਕਿ ਆਲ ਓਲੀਓ ਦੀ ਫਰੇਦਾ ਮਿੰਟ ਵਾਲੀ ਲੈ ਕਿਆਵੀ ਵਾਲਾ ਨਿਸ਼ਾਨ ਹੈ, ਉਹਦੇ 'ਚ ਤੁਸੀਂ ਦੱਸਿਆ ਸੀ ਕਿ ਇਹਦੇ 'ਚ ਆਇਆ ਓਲੀਓ ਵਾਲਾ ਆਈ ਹੈ ਨਾ ਲਫ਼ਜ਼, ਉਹ ਫਾਲਸ, ਇੱਕੋ ਸਵਾਲ ਆਇਆ ਸੀ ਓਲੀਓ ਵਾਲਾ ਆਇਆ ਸੀ, ਮੈਂ ਫਾਲਸੋ ਕੱਢ, ਮੈਂ ਵੀ ਸਰਜੀਆਂ ਬੜਾ ਟ੍ਰਿਕ ਦੱਸਿਆ ਸੀ, ਮੈਨੂੰ 5-6 ਯਾਨੀ ਕਿ ਟ੍ਰਿਕ ਜਿਹੜੇ ਨੇ ਨਾ ਉਹ ਮੇਰੇ ਕੰਮ ਆਏ ਨੇ, 6-7 ਨਿਸ਼ਾਨੀਆਂ ਸਟੂਡੈਂਟ ਇਹਨਾਂ ਦੇ ਕੰਮ ਆਈਆਂ ਨੇ ਜੀ ਮਾਸ਼ਾਅੱਲਾ ਜੀ, ਨਿਸ਼ਾਨੀਆਂ ਬਣਾਈਆਂ ਨੇ। ਪੇਪਰ ਹੱਲ ਕੀਤਾ ਜੀ ਸਰ ਜੀ, ਮੇਰਾ ਪੇਪਰ ਤਕਰੀਬਨ 8 ਮਿੰਟਾਂ 'ਚ ਮੈਂ ਪੇਪਰ ਸਾਰਾ ਕਲੀਅਰ ਕਰ ਚੁੱਕੇ ਹਾਂ, ਲੇਕਿਨ ਮੈਂ ਫਿਰ ਵੀ ਨਾ 20 ਮਿੰਟਾਂ ਬਾਅਦ ਨਿਕਲਿਆ ਵਾ, ਮੈਨੂੰ ਇੱਕ ਸਵਾਲ ਜਿਹੜਾ ਤਰਾਦਾ ਆਟੋਸਟਰਾਡੇ ਵਾਲਾ, ਸ਼ਾਇਦ ਮੈਂ ਤੁਹਾਨੂੰ ਘੱਲਿਆ ਹੈ ਪੇਪਰ ਤੁਸੀਂ ਵੇਖਿਆ, ਆਟੋਸਟਰਾਡੇ ਵਾਲਾ ਉਹ ਸਵਾਲ ਤੰਗ ਕਰਦਾ ਸੀ ਪਿਆ, ਲੇਕਿਨ ਮੈਂ ਉਹਨੂੰ ਛੱਡ ਕੇ ਨਾ ਤੇ ਪਹਿਲਾਂ 8 ਮਿੰਟਾਂ ਸਾਰਾ ਕਲੀਅਰ ਕੀਤਾ, ਦੂਜੀ ਵਾਰੀ ਫਿਰ ਮੈਂ ਰਿਵਾਈਜ਼ ਕੀਤਾ ਦੁਬਾਰਾ, ਫਿਰ ਮੈਂ ਕਿਤੇ ਯਾਰ ਕੋਈ ਗਲਤੀ ਨਾ ਹੋਈ, ਫਿਰ ਉਹਦੇ ਬਾਅਦ ਮੈਂ ਉਸ ਸਵਾਲ ਦੇ ਉੱਤੇ ਟਾਈਮ ਲਾਇਆ ਆਖਰੀ ਜਿਹੜਾ ਮੇਰਾ ਗਲਤ ਹੋਇਆ ਉਹਦੇ ਤੇ ਟਾਈਮ ਲਾਇਆ, ਲੇਕਿਨ ਉਹ ਗਲਤ ਹੋ ਗਿਆ ਸੀ ਨਾ, ਲੇਕਿਨ ਮੈਂ ਬੜੇ ਸਕੂਨ ਨਾਲ ਸੰਭਲ ਨਾਲ ਕੀਤਾ, ਉਂਝ ਪੇਪਰ ਮੇਰਾ 8 ਮਿੰਟਾਂ 'ਚ ਸਰ ਜੀ ਹੱਲ ਹੋ ਗਿਆ। ਬਹੁਤ ਸ਼ਾਨਦਾਰ ਸਟੂਡੈਂਟਸ, ਇਹ ਕਰਿਆ ਕਰੋ ਕਿ ਜਿਸ ਵਕਤ ਪੇਪਰ 'ਚ ਬੈਠਦੇ ਹੋ ਪਹਿਲਾਂ ਤੇ ਆਪਣੇ ਜ਼ਿਹਨ ਨੂੰ ਬਿਲਕੁਲ ਈਜ਼ੀ ਕਰੋ, ਆਰਾਮ ਨਾਲ ਉਹਨਾਂ ਦੀ ਗੱਲਬਾਤ ਸੁਣੋ, ਥੋੜੀ ਬਰੀਫਿੰਗ ਦਿੰਦੇ ਨੇ ਇਟਾਲੀਅਨ 'ਚ ਭੇਜ ਸੁਣੋ, ਔਰ ਉਸ ਤੋਂ ਬਾਅਦ ਜਿਸ ਟਾਈਮ ਪੇਪਰ ਸ਼ੁਰੂ ਹੋਏਗਾ ਇੱਕ ਵਾਰੀ ਨਾ ਉਹ ਨਕਸ਼ਾ ਦਿੰਦੇ ਨੇ, ਝੂਠਾ ਨਕਸ਼ਾ ਜਿਹਨੂੰ ਕਹਿ ਸਕਦੇ ਹੋ, ਜਾਂ ਇੱਕ ਕਹਿ ਲਓ ਕਿ ਸਿੰਬਲ ਟਾਈਪ ਡਿਜ਼ਾਈਨ ਜਿਹਾ ਸ਼ੋਅ ਕਰਦੇ ਨੇ, ਲੇਕਿਨ ਉਹ ਪੇਪਰ ਨਹੀਂ ਸ਼ੁਰੂ ਹੁੰਦਾ,
मैं खुद जो पेपर च बैठा सी ते मैं आख्या ओह पेपर ते शुरू हो गया मैं उन्हें छेड़ा ते टच ही ना हो वैसे एक सिंबल ज निशान जहा शो होंगे उस बार जिस टाइम पेपर शो शुरू होंगे वो निशानी ये कि कोने च मिंट चलना शुरू हो जाते हैं क्यों अली विकास इंज ही होंगे ना इंज ही गल सर जी लेकिन जो फिर जो आँदी ना चल पाया उस टाइम फिर उस टाइम चल आवाज ला चलो रेडी टच करो और मैं गल जिहड़ी करन लगा सी ओए सी के जिहड़ा सवाल कन्फ्यूज करदे ना थोड़ा भी तुहानू सोची पैणा पै गया ओनू छड्ड दिओ आराम दे नाल अगे चलो जिहड़े जिहड़े 100/100 सवाल तुहानू शोर ने ओह हल करो ओह जिहड़ा सवाल तुसीं छड्डिया ना दिमाग दे अल्लाह ताला ने बड़े सोहणे इहदे सैट बनाए ने विच ओह तुहाडे दिमाग दे किसे खाने च रुक गया सवाल ओह हुण तुसीं जो जो चल रहे हो क्या पता ओहदे नाल मिलदा जुलदा कोई सवाल आवे ते तुहाडा ओह वी हल हो जाए पिछला जिहड़ा ओह वी हल हो गया लेकिन ओहनू हल ना करो जाण दिओ अगे पहले फेरे विच तकरीबन 4-5 सवाल छड़ दियो आराम नाल फेरा दियो तुहाडा तकरीबन 8 मिंटां च नवां च फेरा हो जाएगा 10 भी लग गए नो प्रॉब्लम फिर वापस आओ उन दूसरे फेरे तुसीं देखिया कि 5 सिर्फ सवाल ने और मेरे को मिंट पे ने 20 या 18 हुण तुसीं कहोगे ईजी है 5-3 15 मैं 3 मिंट एक सवाल नूं दे सकना फिर एक फेरा और दियो उहदे च वी जिहड़े 100/100 सवाल तुहानूं लगदे ने जां थोड़ा सोचना पैंदा उहनां नूं हल कर दियो फिर लास्ट फेरे च एक या दो सवाल फिर छड़ दियो ਹੁਣ ਦੇਖੋ ਜੀ ਮਿੰਟ ਤੇ 10 ਨੇ ਸਵਾਲ ਸਿਰਫ 2 ਨੇ ਹੁਣ ਕਿੰਨਾ ਮਜ਼ਾ ਹੋ ਗਿਆ ਆਰਾਮ ਦੇ ਨਾਲ ਉਹਨਾਂ ਨੂੰ ਟਾਈਮ ਦਿਓ ਜੇ ਉਹਦੀ ਸਵਾਲ ਦੀ ਨਹੀਂ ਸਮਝ ਆ ਰਹੀ ਥੋੜਾ ਜਿਹਾ ਸੋਚੋ ਇਹ ਗੱਲ ਕਿ ਟੌਪਿਕ ਕੀ ਹੈ ਅੱਛਾ ਟੌਪਿਕ ਹੈ ਜੀ ਟਾਇਰ ਬਦਲਣ ਦੇ ਬਾਰੇ ਗੱਲ ਹੋ ਰਹੀ ਹੈ ਓਕੇ ਉਹਦੀ ਫਿਰ ਇਨਫੋਰਮੇਸ਼ਨ ਦਿਮਾਗ 'ਚ ਸੋਚੋ ਅੱਛਾ ਇਹਦੇ ਬਾਰੇ ਸੀ ਕਿ ਸਟੱਪਣੀ ਲਾਣੀ ਹੈ ਔਰ ਆਪੇ ਥੱਲੇ ਨਹੀਂ ਜਾਣਾ ਤੇ ਔਰ ਪਹਿਲਾਂ ਨਾ ਢਿੱਲੇ ਕਰਨੇ ਨੇ ਯੇ ਹੈ ਵੋ ਹੈ ਇਨਫੋਰਮੇਸ਼ਨ ਸੋਚ ਕੇ ਫਿਰ ਉਸ ਸਵਾਲ ਨੂੰ ਦੇਖੋ ਕਿ ਉਹ ਐਂਡ ਤੇ ਕੀ ਗੱਲ ਕਰਦਾ ਵੇਰੋ ਜਾਂ ਫਾਲਸੋ ਕਰ ਦਿਓ ਫਿਰ ਵੀ ਨਹੀਂ ਸਮਝ ਆਉਂਦੀ ਫਿਰ ਦੇਖੋ ਕਿ ਛੱਡ ਦਿਓ ਸਾਰਾ ਸਵਾਲ ਕਿਆ ਕੋਈ ਵਿੱਚ ਨਿਸ਼ਾਨੀ ਹੈ ਨਹੀਂ ਹੈ ਫਿਰ ਛੱਡ ਦਿਓ ਆਖਰੀ ਅਮਲਾ ਤੁਸੀਂ ਕੀ ਕਰਨਾ ਉਹਦੇ ਤੇ ਕਿ ਗੱਲ ਬੰਦੇ ਦੀਆਂ ਪੁੱਤਰਾਂ ਵਾਲੀ ਕਰਦਾ ਪਿਆ ਜਾਂ ਚਵਲ ਮਾਰਦਾ ਪਿਆ ਆਖਰੀ ਕੰਮ ਹੈ ਜੇ ਬੰਦੇ ਦੀਆਂ ਪੁੱਤਰਾਂ ਵਾਲੀ ਗੱਲ ਕਰਦਾ ਪਿਆ ਤੇ ਵੇਰੋ ਤੇ ਜੇ ਉਹ ਗੱਲ ਕਰਦਾ ਪਿਆ ਤੇ ਫਾਲਸੋ ਆਖਰੀ ਫਿਰ ਅਮਲਾ ਹੈ ਜੇ ਤੇ ਬਹਰਹਾਲ ਮਾਸ਼ਾਅੱਲਾ ਤੁਸੀਂ ਜ਼ਿੰਦਾਬਾਦ ਸਟੂਡੈਂਟ ਹੋ ਸਾਡੇ ਨਾਲ ਦੂਸਰੇ ਦੋਸਤ ਸੀਗੇ ਸ਼ੁਏਬ ਅਖਤਰ ਸਾਹਿਬ ਮਾਸ਼ਾਅੱਲਾ ਸ਼ੁਏਬ ਭਾਈ ਸਾਡੇ ਦੋਸਤਾਂ ਨੂੰ ਕੁਛ ਕਹਿਣਾ ਚਾਹੋ ਤੁਹਾਨੂੰ ਪੜ੍ਹਾਈ ਚ ਐਕਸਪੀਰੀਅੰਸ ਵਿੱਚ ਕੋਈ ਖਾਸ ਚੀਜ਼ ਅੱਛੀ ਲੱਗੀ ਹੋ ਜਿਹਦੇ ਨਾਲ ਤੁਹਾਨੂੰ ਬੜਾ ਫਾਇਦਾ ਹੋਇਆ ਹੋਵੇ ਜੀ ਕੋਈ ਚੀਜ਼ ਨਹੀਂ ਸਾਰੀਆਂ ਚੀਜ਼ਾਂ ਹੀ ਅੱਛੀਆਂ ਲੱਗੀਆਂ ਅੱਛਾ ਜੀ ਭਾਈ ਇੱਕ ਤੇ ਮੈਂ ਹਿਸਾਬ ਲਾ ਲਓ ਤੁਸੀਂ ਕਿ ਕੰਪਲੀਟ 10 ਮਹੀਨੇ ਵੀ ਨਹੀਂ ਹੋਏ ਮੈਨੂੰ ਮਤਲਬ ਇਟਲੀ ਆਇਆ ਅੱਛਾ ਮਾਸ਼ਾਅੱਲਾ ਠੀਕ ਹੈ ਤੇ ਕੈਂਪ ਵਿੱਚ ਆ ਕੈਂਪ ਤੋਂ ਬਾਹਰ ਵੀ ਨਹੀਂ ਨਿਕਲੇ ਕੰਮ ਵੀ ਨਹੀਂ ਕੀਤਾ ਇੱਕ ਦਿਨ ਤੇ ਉਸ ਹਿਸਾਬ ਨਾਲ ਫਿਰ ਅੱਗੋਂ ਅੰਦਾਜ਼ਾ ਤੁਸੀਂ ਆਪ ਲਾ ਲਓ ਕਿ ਜ਼ਬਾਨ ਤੇ ਬਿਲਕੁਲ ਹੀ ਜ਼ੀਰੋ ਸ਼ੁਏਬ ਅਖਤਰ ਸਾਹਿਬ ਸਟੂਡੈਂਟ ਬੜੀ ਹੈਰਾਨਕੁਨ ਗੱਲ ਹੈ ਕਿ ਸਿਰਫ 10 ਮਹੀਨੇ ਹੋਏ ਨੇ ਇਹਨਾਂ ਨੂੰ ਇਟਲੀ ਆਇਆ ਤੁਸੀਂ ਕਿਸ ਮਹੀਨੇ ਚ ਇਟਲੀ ਐਂਟਰੀ ਕੀਤੀ ਸੀ ਸਰ ਮੈਂ 7ਵੇਂ ਦੇ ਐਂਡ ਯਾਨੀ ਜੁਲਾਈ ਅਗਸਤ ਜੁਲਾਈ ਦੇ ਵਿੱਚ ਹੈ ਨਾ ਜੀ ਯਾਨੀ 7ਵੇਂ ਮਹੀਨੇ 2020 ਦੇ ਵਿੱਚ ਤੁਸੀਂ ਇੰਟਰੀ ਕੀਤੀ ਸੀ ਔਰ ਅੱਜ 5ਵੇਂ ਮਹੀਨੇ ਦੀ ਯਾਨੀ 6ਵੇਂ ਮਹੀਨੇ ਦੀ ਪਹਿਲੀ ਤਾਰੀਖ ਨੂੰ 2021 ਦੇ ਵਿੱਚ ਤੁਸੀਂ ਲਾਇਸੈਂਸ ਵੀ ਲੈ ਲਿਆ ਦੇਖੋ ਕਿੰਨੀ ਜ਼ਬਰਦਸਤ ਪ੍ਰੋਗਰੈਸ ਹੈ ਮਾਸ਼ਾਅੱਲਾ ਮਾਸ਼ਾਅੱਲਾ ਜੀ ਮਾਸ਼ਾਅੱਲਾ ਬਹੁਤ ਕੰਗ੍ਰੈਚੁਲੇਸ਼ਨ ਜੀ ਮਤਲਬ ਇੱਕ ਭਾਈ ਤੁਹਾਨੂੰ ਭਾਈ ਤੁਹਾਨੂੰ ਮੁਬਾਰਕ ਜੀ ਜੀ ਖੈਰ ਮੁਬਾਰਕ ਸਰ ਜੀ ਤੁਹਾਨੂੰ ਵੀ ਮੁਬਾਰਕ ਆਮੀਨ ਆਮੀਨ ਮੁਬਾਰਕ ਜਿਹੜੀ ਅਸਲ ਮੁਬਾਰਕ ਹੈ ਉਹ ਤੇ ਬੈਠਦੀ ਸਰ ਰੰਦ ਦੱਸਣ ਲਗਾ ਜਿਹੜਾ ਮੈਂ ਦੋਸਤਾਂ ਨੂੰ ਕਹਿਣਾ ਚਾਹੁੰਦਾ ਸੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਸੀ ਕਿ ਸਰ ਮੈਂ ਜਦੋਂ ਆਇਆ ਨਾ ਮੇਰੀ ਉਦੋਂ ਹੀ ਨੀਯਤ ਸੀ ਕਿ ਅਗਰ ਮੈਨੂੰ ਕੋਈ ਮਤਲਬ ਆਪਸ਼ਨ ਹੋਵੇ ਲਾਇਸੈਂਸ ਵਾਲਾ ਤੇ ਮੈਂ ਲਾਇਸੈਂਸ ਕਰਨਾ ਲੇਕਿਨ ਆਪਣੇ ਮੈਂ ਯਾਰਾਂ ਦੋਸਤਾਂ ਨਾਲ ਰਾਬਤਾ ਕੀਤਾ ਹੈ ਕਿ ਮੈਂ ਲਾਇਸੈਂਸ ਕਰਨਾ ਕਿਉਂਕਿ ਮੇਰੇ ਕੋਲ ਪਹਿਲੇ ਦੁਬਈ ਦਾ ਲਾਇਸੈਂਸ ਆਇਆ ਵੇ ਤੇ ਮੈਂ ਮਤਲਬ ਲਾਇਸੈਂਸ ਕਰਨਾ ਹੈ ਕੋਈ ਤਰੀਕਾਕਾਰ ਦੱਸੋ ਜਿਹੜੇ ਕਿ ਪੁਰਾਣੇ ਯਾਰ ਦੋਸਤ ਇੱਥੇ ਆ ਸਾਰੇ ਇਹ ਆਖਿਆ ਕਿ ਦੱਸਦੇ ਹਾਂ ਪਤਾ ਕਰਨੇ ਹਾਂ ਯੇ ਵੋ ਲੇਕਿਨ ਸ਼ਾਇਦ ਪਤਾ ਨਹੀਂ ਸੀ ਕਿਸੇ ਨੇ ਤੁਹਾਡਾ ਜਾਂ ਮਤਲਬ ਕਿਸੇ ਹੋਰ ਇਦਾਰੇ ਦਾ ਤੇ ਨਹੀਂ ਕਿਸੇ ਬੰਦੇ ਮਤਲਬ ਦੱਸਿਆ ਜ਼ਾਹਿਰ ਪਤਾ ਨਹੀਂ ਸੀ ਤਾਂ ਹੀ ਨਹੀਂ ਦੱਸਿਆ ਜੇਕਰ ਪਤਾ ਹੁੰਦਾ ਤਾਂ ਜ਼ਰੂਰ ਦੱਸਦੇ ਬਾਕੀ ਯੂਟਿਊਬ ਵੀ ਕਾਫੀ ਮੈਂ ਵੀ ਇਸਤੇਮਾਲ ਕਰਨਾ ਸੋਸ਼ਲ ਮੀਡੀਆ ਵੀ ਕਰਨਾ ਲੇਕਿਨ ਤੁਹਾਡਾ ਮਤਲਬ ਚੈਨਲ ਨਹੀਂ ਅੱਗੇ ਆਇਆ ਨਜ਼ਰ ਤੇ ਕੋਈ ਨਹੀਂ ਸੀ ਰਾਬਤਾ ਮੈਂ ਇੱਕ bushra.com ਪਾਕਿਸਤਾਨੀ ਲੇਡੀਜ਼ ਹੈ ਮਾਸ਼ਾਅੱਲਾ ਅੱਛੀ ਟੀਚਿੰਗ ਕਰਦੇ ਨੇ ਉਹ ਵੀ ਮਤਲਬ ਸੋਸ਼ਲ ਮੀਡੀਆ ਮੈਂ ਉਹਨਾਂ ਦਾ ਯੂਟਿਊਬ ਚੈਨਲ ਜਿਹੜਾ ਨਾ ਉਹਨੂੰ ਫਾਲੋ ਕਰਨ ਲੱਗ ਪਿਆ
ਤੇ ਮੈਂ ਉਹ ਪਿਆ ਕਰਦਾ ਸੀ ਤੇ ਇੱਕ ਦੋਸਤ ਮੇਰੇ ਕੋਲ ਆ ਗਿਆ ਮੇਰੇ ਕਮਰੇ ਵਿੱਚ ਉਹਨੇ ਕਿਸੇ ਤੁਹਾਡਾ ਦੱਸਿਆ ਸੀ ਕਿ ਮਤਲਬ ਅਲੀ ਪਤਨ ਤੇ ਆਏ ਨੇ ਉਹ ਮਤਲਬ ਅੱਛੀ ਪੜ੍ਹਾਈ ਕਰਵਾ ਰਹੇ ਨੇ ਉਹ ਮੈਨਾਂ ਦਾ ਕੀ ਪਿਆ ਕਰਨਾ ਮੈਂ ਕਿਹਾ ਮੈਂ ਯਾਰ ਲਾਇਸੈਂਸ ਕਰਨਾ ਤੇ ਉਹ ਥੋੜੀ ਟਰਾਈ ਕਰਨ ਲੱਗਿਆ ਉਹ ਫਿਰ ਪੁੱਛਦਾ ਕਿਹਦੇ ਕੋਲ ਮੈਂ ਦੱਸਿਆ ਯੂਟਿਊਬ ਤੇ ਉਸ ਫਿਰ ਮੈਂ ਤੁਹਾਡਾ ਦੱਸਿਆ ਕਿ ਯੂਟਿਊਬ ਚੈਨਲ ਹੈ ਅਲੀ ਪਤਨ ਤੇ ਤੁਸੀਂ ਉਹ ਚੈੱਕ ਕਰੋ ਮੈਂ ਦੋਸਤ ਦੱਸਦਾ ਕਿ ਉਹਨਾਂ ਦੀ ਪੜ੍ਹਾਈ ਅੱਛਾ ਉਹਦੇ ਕੋਲ ਬੈਠਿਆਂ ਬੈਠਿਆਂ ਮੈਂ ਮਤਲਬ ਤੁਹਾਡਾ ਯੂਟਿਊਬ ਚੈਨਲ ਸਰਚ ਕੀਤਾ ਨੰਬਰ ਲਿਆ ਮੈਸੇਜ ਕੀਤਾ ਮੈਡਮ ਮੇਰਾ ਰਿਪਲਾਈ ਕੀਤਾ ਹੈ ਉਹਨਾਂ ਨਾਲ ਗੱਲਬਾਤ ਮੈਂ ਫਿਰ ਪੁੱਛਿਆ ਕਾਲ ਕਰ ਸਕਦੀ ਉਹਨਾਂ ਕੇ ਕਰ ਮੈਂ ਫਿਰ ਕਾਲ ਕੀਤੀ ਸਾਰੀ ਡਿਟੇਲ ਲਈ ਅਕਾਊਂਟ ਬਣਾਇਆ ਅਕਾਊਂਟ ਬਣਾ ਕੇ ਡੈਮੋ ਕਲਾਸਾਂ ਲਈਆਂ ਨੇ ਤੇ ਤਿੰਨ ਕਲਾਸਾਂ ਲਾ ਕੇ ਫਿਰ ਫਾਈਨਲ ਮਤਲਬ ਹੈ ਸ਼ੁਏਬ ਅਖਤਰ ਸਾਹਿਬ ਬਹੁਤ ਸ਼ੁਕਰੀਆ ਤੁਹਾਡੀ ਮੁਹੱਬਤ ਦਾ ਔਰ ਮੈਂ ਸ਼ੁਕਰੀਆ ਅਦਾ ਕਰਾਂਗਾ ਜਿਹੜੇ ਦੋਸਤ ਨੇ ਰਿਕਮੈਂਡ ਕੀਤਾ ਗੱਲ ਪੁੱਛਣ ਲੱਗਾ ਸੀ ਗੱਲ ਟਿਕਣ ਗਈ ਜ਼ਰੂਰ ਇਹਨਾਂ ਕੋਲ ਕੈਂਪ ਵਿੱਚ ਜ਼ੋਰ ਨਹੀਂ ਹੈ ਮਸਲਾ ਨੀ ਬਣਨ ਲਿਆ ਬੇਸ਼ੱਕ 6 ਮਹੀਨੇ ਵਾਲੀ ਕੋਈ ਵੀ ਹੈ ਮੇਰਾ ਸਵਾਲ ਸੀ ਸ਼ੁਏਬ ਅਖਤਰ ਬ੍ਰਦਰ ਤੁਸੀਂ ਬਿਲਕੁਲ ਨਿਊ ਸੀਗੇ ਔਰ ਤੁਹਾਨੂੰ 2-4 ਮਹੀਨੇ ਹੋਏ ਸੀ ਆਇਆ ਤੇ ਤੁਸੀਂ ਪਤੈਨ ਤੇ ਸ਼ੁਰੂ ਕੀਤਾ ਤੁਹਾਨੂੰ ਜ਼ਾਹਿਰ ਹੈ ਕੁਛ ਵੀ ਇਟਾਲੀਅਨ ਨਹੀਂ ਆਉਂਦੀ ਤੇ ਤੁਸੀਂ ਕਿਸ ਤਰ੍ਹਾਂ ਜੁਰਅਤ ਕਰ ਗਏ ਕਿ ਯਾਰ ਮੈਨੂੰ ਬਿਲਕੁਲ ਪਤਾ ਹੀ ਨਹੀਂ ਹੈ ਕੀ ਜ਼ੁਬਾਨ ਹੈ ਤੇ ਮੈਂ ਇਸ ਕਿਤਾਬ ਨੂੰ ਸ਼ੁਰੂ ਕਰ ਲੈਣ ਲੱਗਾ ਸਰ ਜੀ ਬਸ ਮਤਲਬ ਇਹ ਜਜ਼ਬਾ ਪਿੱਛੋਂ ਹੀ ਆਇਆ ਜਜ਼ਬਾ ਸੀ ਪਹਿਲੇ ਪਤਾ ਸੀ ਕਿ ਕਰਨਾ ਹੈ ਪਾਸ ਹੋਣ ਵਾਲੇ ਦੋਸਤਾਂ ਨੂੰ ਦੇਖ ਕੇ ਤੁਸੀਂ ਪਤਾ ਸੀ ਕਿ ਕਰਨਾ ਹੈ ਤੇ ਬਾਕੀ ਸਰ ਮੈਂ ਤੁਹਾਨੂੰ ਮੈਸੇਜ ਵੀ ਕੀਤਾ ਸੀ ਮੇਰੀ ਫਿਰ ਪੁਲਿਸ ਵਾਲਿਆਂ ਬਕਾਇਦਾ ਮਤਲਬ ਮੈਨੇ ਬਾਹਰੋਂ ਬੁਲਾ ਕੇ ਜਦੋਂ ਮੈਂ ਸਕੇਦਾ ਖਤਮ ਕਰਕੇ ਆਇਆ ਨਾ ਅੱਛਾ ਜੀ ਤੇ ਫਿਰ ਆਏ ਨੇ ਉਹਨਾਂ ਆਪਣਾ ਕਾਰਡ ਪਾਇਆ ਤੇ ਉਹਨਾਂ ਕਿਹਾ ਡਾਕੂਮੈਂਟ ਦੇ ਆਪ ਡਾਕੂਮੈਂਟ ਦਿੱਤੇ ਨੇ ਫਿਰ ਮੈਂ ਨਾਲ ਹੀ ਅੰਦਰ ਲੈ ਗਏ ਉਹਨਾਂ ਜਾ ਕੇ ਕਮਰੇ ਵਿੱਚ ਮੁਕੰਮਲ ਮੇਰੀ ਮਤਲਬ ਤਲਾਸ਼ੀ ਲਈ ਮੁਕੰਮਲ ਕੱਪੜੇ ਦਵਾ ਕੇ ਅੱਛਾ ਜੀ ਜਰਾਬਾਂ ਤੱਕ ਮਤਲਬ ਉਹਨਾਂ ਲਵਾਈਆਂ ਨੇ ਸਾਫ਼ ਕੀਤੇ ਨੇ ਫਿਰ ਕੰਨਾਂ ਦੇ ਵਿੱਚ ਮਤਲਬ ਲਾਈਟਾਂ ਮਾਰਦੇ ਰਹੇ ਫਿਰ ਇਹ ਵਾਹ ਜਿਹੜੇ ਨੇ ਮੈਨੂੰ ਅੱਧ ਸਣ ਵਾਲ ਮਤਲਬ ਹੱਥ ਮਾਰ ਵਿੱਚ ਤੇ ਉਹ ਇਟਾਲੀਅਨ ਜ਼ਾਹਿਰ ਇਟਾਲੀਅਨ ਚ ਗੱਲ ਕਰਦੇ ਹਨ ਜਿੰਨੀ ਥੋੜੀ ਬਾੜੀ ਮੈਨੂੰ ਸਮਝ ਰਹੀ ਸੀ ਮੈਂ ਕਰਦਾ ਤਲਾਸ਼ੀ ਲੈ ਕੇ ਸਾਰੀ ਫਿਰ ਬਾਅਦ ਚੋ ਮੇਰੇ ਕੋਈ ਪੁੱਛਦਾ ਕਿ ਇੰਗਲਿਸ਼ ਆਉਂਦੀ ਹੈ ਮੈਂ ਕਹਿੰਦੀ ਆਉਂਦੀ ਇੰਗਲਿਸ਼ ਫਿਰ ਇੰਗਲਿਸ਼ ਗੱਲ ਕਰਨ ਲੱਗ ਫਿਰ ਇਹਨੇ ਮੈਨੂੰ ਬਾਹਰ ਲਿਆ ਫਿਰ ਜਿਸ ਇੰਗਲਿਸ਼ ਗੱਲ ਕੀਤੀ ਫਿਰ ਮੈਂ ਉਹਨਾਂ ਨਾਲ ਠੀਕ ਠਾਕ ਗੱਲਬਾਤ ਕਰਦਾ ਰਿਹਾ ਫਿਰ ਉਹਨਾਂ ਨੇ ਦੱਸਿਆ ਮੈਂ ਕਿਹਾ ਵੀ ਮੈਂ 4 ਮਹੀਨੇ ਪੜ੍ਹ ਕੇ ਆਇਆ ਐਸੀ ਕੋਈ ਪ੍ਰੋਬਲਮ ਨਹੀਂ ਜਿਹੜਾ ਤੁਹਾਨੂੰ ਸ਼ੱਕ ਤੁਸੀਂ ਸਕੇਦੇ ਦਾ ਨਹੀਂ ਕਿਹਾ ਕਿ ਮੈਨੂੰ ਸਕੇਦਾ ਕਰਵਾਓ ਮੇਰੇ ਕੋਲੋਂ ਜੀ ਮੈਂ ਉਹ ਹੀ ਦੱਸਣ ਲਿਆ ਮੈਂ ਫਿਰ 5 ਐਪ ਇਸਤੇਮਾਲ ਕਰਦਾ ਉਹ ਫਿਰ 5 ਮੈਂ ਮੋਬਾਈਲ ਕਾਰਡ ਕਿ ਉਹਨਾਂ ਚੈੱਕ ਕਰੇ ਮੈਂ ਕਿਹਾ ਐਪ ਯੂਜ਼ ਕਰਨਾ ਇਹ ਕੋਈ ਵੀ ਤੁਸੀਂ ਕਿਸੇ ਤੇ ਵੀ ਆਉਂਦੇ ਤੇ ਮੈਂ ਸਕੇਦਾ ਕਰ ਕਿਉਂ ਸਟੂਡੈਂਟ ਮਾਈਕ ਖੋਲੋ ਇਹਨਾਂ ਵਾਤੇ ਤਾੜੀਆਂ ਹੋ ਜਾਣ ਖੋਲੋ ਮਾਈਕ 2 ਮਿੰਟ ਜਲਦੀ ਕਰੋ ਸਾਰੇ ਖੋਲੋ ਇਹਨਾਂ ਨੇ ਮਾਸ਼ਾਅੱਲਾ ਸ਼ਾਨਦਾਰ ਬਹੁਤ ਸ਼ੁਕਰੀਆ ਥੈਂਕ ਯੂ ਉਸ ਤੋਂ ਬਾਅਦ ਸਰ ਮੈਂ ਉਹਨਾਂ ਨੂੰ ਦੁਬਈ ਦਾ ਲਾਇਸੈਂਸ ਦਿੱਤਾ ਜੀਓ ਜੀਓ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਮੈਨੂੰ 10 ਸਾਲ ਹੋ ਗਏ ਮੈਂ ਡਰਾਈਵਿੰਗ ਕਰਦਾ ਮੈਂ ਪਾਕਿਸਤਾਨ ਇੰਟਰਨੈਸ਼ਨਲ ਲਾਇਸੈਂਸ ਹੈ ਮੇਰੇ ਕੋਲ ਤੇ ਐਸੀ ਕੋਈ ਗੱਲ ਨਹੀਂ ਉਹ ਫਿਰ ਬਾਅਦ ਚ ਮਤਲਬ ਉਹ ਠੀਕ ਮਤਲਬ ਗੱਪ ਸ਼ੱਪ ਦੇ ਮੂਡ ਵਿੱਚ ਆ ਗਏ ਚਲੋ ਜੀ ਬਾਕੀ ਸਰ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਸਪੈਸ਼ਲ ਜੀ ਜੀ ਜ਼ਰੂਰ ਇਹ ਗੱਲ ਕਰਨੀ ਸੀ ਕਿ ਸਰ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟ ਵੀ ਔਰ ਤੁਸੀਂ ਖੁਦ ਵੀ ਸੋਸ਼ਲ ਮੀਡੀਆ ਜਿਹੜਾ ਨਾ ਉਹ ਜ਼ਿਆਦਾ ਜ਼ੋਰ ਦਿਓ ਤਾਂ ਕਿ ਇਤਨਾ ਸੋਸ਼ਲ ਮੀਡੀਆ ਤੁਹਾਡਾ ਮਤਲਬ ਵਾਇਰਲ ਹੋਵੇ ਹਰ ਜਗ੍ਹਾ ਉੱਤੇ ਪਹੁੰਚੇ ਕਿ ਹਰ ਬੰਦੇ ਕੋਲ ਜਿਹੜਾ ਤੁਹਾਡੀ ਵੀਡੀਓ ਮਤਲਬ ਤੁਹਾਡਾ ਐਡ ਜਾਣਾ ਤਾਂ ਕਿ ਜਿਸ ਤਰ੍ਹਾਂ ਮੈਂ ਮਤਲਬ 3-4 ਮਹੀਨੇ ਮੇਰੇ ਜ਼ਾਇਆ ਹੋਏ ਕਿਸੇ ਹੋਰ ਦੇ ਨਾ ਹੋ ਪਰ ਵੇਖੋ ਜੀ ਸਟੂਡੈਂਟਸ ਕਿੰਨੀ ਪਿਆਰੀ ਗੱਲ ਉਹਨਾਂ ਕੀਤੀ ਹੈ ਅੱਲਾ ਦੇ ਬੰਦੇ ਹੋ ਤੁਸੀਂ ਵੀ ਥੋੜੀ ਹਿੰਮਤ ਕਰਕੇ ਨਾ ਇਸ ਸੈਂਟਰ ਨੂੰ ਸਪੋਰਟ ਕਰੋ ਇਸ ਸ਼ਕਲ ਵਿੱਚ ਕਿ ਥੋੜੀ ਪਬਲਿਸਿਟੀ ਕਰ ਦਿਆ ਕਰੋ ਅਗਰ ਵੀਡੀਓ ਕੋਈ ਫੋਟੋ ਪਾਉਂਦੇ ਹਾਂ ਅਸੀਂ ਯੂਟਿਊਬ ਫੇਸਬੁੱਕ 'ਤੇ ਹੁੰਦੀ ਅਤੇ ਉਹਨੂੰ ਸ਼ੇਅਰ ਕਰ ਦਿੱਤਾ ਥੋੜ੍ਹਾ ਆਪਣੀ ਤਰਫੋਂ ਵੀ ਥੋੜ੍ਹੀ ਜਿਹੀ ਪਬਲਿਸਿਟੀ ਕਰ ਦਿੱਤੀ ਕਿਸੇ ਵੇਲੇ ਮੌਜ ਵਿੱਚ ਹੋਵੋ ਅਤੇ ਜ਼ਰਾ ਇੱਕ ਵੀਡੀਓ ਕਲਿੱਪ ਬਣਾ ਦਿਆ ਕਰੋ ਕਿ ਯਾਰ ਅਲੀ ਪਤਨ ਤੇ ਸੈਂਟਰ ਕੋ ਪੜ੍ਹ ਰਿਹਾ ਬਹੁਤ ਅੱਛਾ ਲੱਗ ਰਿਹਾ ਮਜ਼ਾ ਆ ਰਿਹਾ ਪੜ੍ਹ ਕੇ ਦੋਸਤਾਂ ਨੂੰ ਮੈਂ ਜ਼ਰੂਰ ਦਾਵਤ ਦਿਆਂਗਾ ਉਹ ਆਉਣ ਦੇਖੋ ਬ੍ਰਦਰ ਕਹਿ ਰਹੇ ਨੇ ਕਿ ਅਚਾਨਕ ਪੜ੍ਹਦਿਆਂ ਮੈਂ ਕਿਸੇ ਚੈਨਲ 'ਤੇ ਦੇਖ ਰਿਹਾ ਸੀ ਕਿਸੇ ਨੇ ਅਲੀ ਬਾਈ ਦਾ ਦੱਸਿਆ ਅਤੇ ਮੈਂ ਉਹ ਬੜੇ ਮਜ਼ੇ ਨਾਲ ਫਿਰ ਸ਼ਾਮਿਲ ਹੋਇਆ ਅੱਜ ਮੈਂ ਬੜਾ ਖੁਸ਼ ਹਾਂ ਔਰ ਮੈਂ ਗੁਜ਼ਾਰਿਸ਼ ਕਰਨਾ ਕਿ ਥੋੜ੍ਹਾ ਜਿਹਾ ਤੁਸੀਂ ਇਸ ਨੂੰ ਕਰੋ ਮਤਲਬ ਥੋੜ੍ਹਾ ਪਬਲਿਸਿਟੀ ਲੋਕਾਂ ਦਾ ਭਲਾ ਹੋਵੇ ਅਸੀਂ ਫੀਸ ਬਿਲਕੁਲ ਤੁਹਾਨੂੰ ਥੱਲੇ ਲੈਣ ਦੀਏ ਅੱਲਾ ਜਾਣਦਾ ਦਿਲਾਂ ਦੇ ਭੇਤ 'ਤੇ ਅੱਲਾ ਦੀ ਜ਼ਾਤ ਜਾਣਦੀ ਹੈ ਮੇਰਾ ਸਿਰਫ ਇਹ ਮਿਸ਼ਨ ਆ ਫੀਸ ਘੱਟ ਕਰਨ ਦਾ ਕਿ ਸਾਡੇ ਭਾਈਆਂ ਦਾ ਫਾਇਦਾ ਹੋਵੇ ਸਾਡੇ ਭਾਈ ਅੱਗੇ ਵਧਣ ਪਤੈਨ 'ਤੇ ਹਾਸਲ ਕਰਨ ਜਿਨ੍ਹਾਂ ਨੂੰ ਮਜਬੂਰੀ ਹੈ ਅੱਛਾ ਫਸਟ ਆਫ ਆਲ ਤੇ ਮੈਂ ਸ਼ੁਏਬ ਅਖਤਰ ਸਾਹਿਬ ਨੂੰ ਦੁਬਾਰਾ ਮੁਬਾਰਕ ਵੀ ਦਿਆਂਗਾ ਇਹਨਾਂ ਦੀ ਜੁਰਅਤ ਨੂੰ ਸਲਾਮ ਵੀ ਕਰਾਂਗਾ ਕਿ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਫੇਸ ਕੀਤਾ ਔਰ ਪੁਲਿਸ ਵਾਲਿਆਂ ਨੂੰ ਇਹ ਕਿਹਾ ਕਿ ਮੇਰੇ ਕੋਲ ਸਕੇਦਾ ਤੁਸੀਂ ਕਰਵਾਓ ਐਪ ਖੋਲ੍ਹ ਕੇ ਕਿਹਾ ਕਿ ਮੈਂ ਇਸ ਐਪ 'ਚ ਕਰਦਾ ਰਿਹਾ ਤੁਸੀਂ ਵੀ ਬੈਠੋ ਮੈਂ ਵੀ ਬੈਠਣਾ ਔਰ ਮੈਂ ਸਕੇਦਾ ਕਰਨਾ ਔਰ ਮੈਂ ਤੁਹਾਨੂੰ ਦੱਸਣਾ ਕਿ ਕਿੰਨੀਆਂ ਗਲਤੀਆਂ ਆਉਂਦੀਆਂ ਨੇ ਇਹਨਾਂ ਨੂੰ ਕੰਗ੍ਰੈਜੂਲੇਸ਼ਨ ਇਹਨਾਂ ਦੀ ਜੁਰਅਤ ਨੂੰ ਸਲਾਮ ਔਰ ਮੈਂ ਸਮਝਣਾ ਕਿ ਤੁਸੀਂ ਸਾਡੇ ਵਾਸਤੇ ਇੱਜ਼ਤ ਔਰ
ਨਾਂ ਰੋਸ਼ਨ ਕਰਕੇ ਆਉਂਦੇ ਹੋ ਪਾਕਿਸਤਾਨ ਦਾ ਔਰ ਇੰਡੀਆ ਦਾ ਕਿ ਅਸੀਂ ਛੜੀਆਂ ਗੇਮਾਂ ਵਾਲੇ ਤੁਸੀਂ ਜਵਾਨ ਦੇਖੇ ਨੇ ਹੁਣ ਪੜ੍ਹਨ ਵਾਲੇ ਵੀ ਵੇਖੋ ਜੀ ਲਾਈਟਾਂ ਮਾਰਦੇ ਨੇ ਵਾਲਾਂ ਨੂੰ ਝਾੜਿਆ ਨੇ ਜੀ ਜੀ ਬੋਲੋ ਗੱਲ ਕਰਾਂ ਸਰ ਜੀ ਤੁਹਾਡੇ ਕੋਲੋਂ ਤਕਰੀਬਨ ਮਹੀਨਾ ਡੇਢ ਪਹਿਲਾਂ ਇੱਕ ਸਟੂਡੈਂਟ ਪਾਸ ਹੋਇਆ ਵਸੀਮ ਮੁਹੰਮਦ ਵਸੀਮ ਵੇਰੋ ਨੇ ਵਾਲੀ ਸਾਈਡ ਜੀ ਜੀ ਬਿਲਕੁਲ ਮੈਂ ਉਹਦਾ ਵੱਡਾ ਪਾਈ ਆ ਅੱਛਾ ਤੇ ਇਸ ਤਰ੍ਹਾਂ ਦਾ ਕਿ ਉਸ ਬੰਦੇ ਨੇ ਅਸੀਂ ਉਹਨੂੰ ਪਤਾ ਕੀ ਕਹਿੰਦੇ ਸੀ ਹੁਣ ਸਾਰੇ ਕਲਾਸ ਦੇ ਵਿੱਚ ਸਾਡੇ ਸਟੂਡੈਂਟ ਬੈਠੇ ਨੇ ਪਾਈ ਨੇ ਸਾਰੇ ਅਸੀਂ ਉਹਨੂੰ ਕਹਿੰਦੇ ਸੀ ਕਿ ਯਾਰ ਤੇਰਾ ਨਾ ਦਿਮਾਗ ਹੈ ਪੋਤਾ ਮੈਂ ਤੂੰ ਬਿਲਕੁਲ ਹੀ ਅੱਛਾ ਅੱਛਾ ਉਹ ਕਹਿੰਦਾ ਅੱਛਾ ਠੀਕ ਹੋ ਗਿਆ ਉਹ ਹੈ ਵੀ ਇਸੇ ਤਰ੍ਹਾਂ ਆਪਣਾ ਮੋੜੀ ਬੰਦਾ ਹੈ ਅੱਜ ਯਕੀਨ ਕਰੋ ਉਸਨੇ ਕਿ ਕੀਤਾ ਸ਼ਾਇਦ ਉਹਨੇ ਤੁਹਾਨੂੰ ਦੱਸਿਆ ਜਾਂ ਨਹੀਂ ਦੱਸਿਆ ਰੋਜ਼ਾ ਫੋਲੀਓ ਲੈ ਕੇ ਉਸ ਤੋਂ ਬਾਅਦ ਉਹਨੇ ਗੁਰੂ ਦੇ ਕਰਕੇ ਪਤਨ ਤੇ ਲੈ ਕੇ ਜਿਸ ਦਿਨ ਪਤਨ ਤੇ ਲਿਆ ਸੀ ਦੂਜੇ ਕਿ ਤੀਜੇ ਦਿਨ ਉਹਨੇ ਕਾਰ ਗੱਡੀ ਖਲਵਾ ਲਈ ਅੱਛਾ ਮਾਸ਼ਾਅੱਲਾ ਕੀ ਨਾਮ ਉਹਨਾਂ ਦਾ ਮੁਹੰਮਦ ਵਸੀਮ ਵਸੀਮ ਸਾਹਿਬ ਅੱਛਾ ਮਾਸ਼ਾਅੱਲਾ ਚਲੋ ਜੀ ਕੰਗ੍ਰੈਚੁਲੇਸ਼ਨ ਉਹਨਾਂ ਨੂੰ ਤੀਜੇ ਦਿਨ ਉਹਨੇ ਗੱਡੀ ਖਲਵਾ ਲਈ ਹੈ ਇਹ ਜਿਹੜੇ ਇੱਕ ਨਾ ਭਾਈ ਨੇ ਵਿੱਚ ਸਵਾਲ ਕੀਤਾ ਨੇ ਕਿ ਸਜੋਰ ਦਾ ਇਹ ਉਹ ਉਹਦੇ ਕੋਲ ਸਜੋਰ ਬਿਲਕੁਲ ਕੋਈ ਨਹੀਂ ਸਿਰਫ ਰੈਜ਼ੀਡੈਂਸਾ ਜਿਸ ਤਰ੍ਹਾਂ ਬੰਦਿਆਂ ਦੀ ਇਨਕੁਆਇਰੀ ਕਰਦੇ ਨੇ ਤਲਾਸ਼ੀ ਪੈ ਲੈਂਦੇ ਨੇ ਕਿਤੇ ਤੁਹਾਡੇ ਵੱਲ ਨਾ ਫੇਰਾ ਮਾਰਨ ਤੇ ਯਕੀਨਨ ਅਗਰ ਇਹ ਸਾਰੇ ਸਟੂਡੈਂਟ ਇੱਕ ਸ਼ਹਿਰ ਵਿੱਚ ਹੁੰਦੇ ਨਾ ਤੁਹਾਡਾ ਸ਼ਹਿਰ ਇੱਕ ਸ਼ਹਿਰ ਚ ਇਦਾਰਾ ਹੁੰਦਾ ਇੱਕ ਸ਼ਹਿਰ ਚ ਪਾਸ ਕਰਨ ਲਸ਼ਕਰ ਲੈ ਕੇ ਜਾਵਾਂਗਾ ਔਰ ਮੈਂ ਪਿੱਛੇ ਜੇ ਐਲਾਨ ਵੀ ਕੀਤਾ ਸੀ ਯੂਟਿਊਬ ਵਿੱਚ ਕਿ ਮੈਂ ਇਸ ਦੇ ਬਾਰੇ ਇਤਜਾਜ ਵੀ ਕਰਨਾ ਚਾਹੁੰਦਾ ਕਿ ਬਾਈ ਕਿਉਂ ਸਾਡੇ ਭਾਈਆਂ ਨੂੰ ਇਸ ਤਰ੍ਹਾਂ ਜਾਂ ਭੈਣਾਂ ਸਾਡੀਆਂ ਨੂੰ ਹੁਫਜ਼ਦਾ ਕੀਤਾ ਜਾਂਦਾ ਹੈ ਥੋੜ੍ਹਾ ਜਾਂਦਾ ਠੀਕ ਹੈ ਉਹਨਾਂ ਦੀ ਡਿਊਟੀ ਹੈ ਮਸ਼ੀਨਰੀ ਰੱਖਣ ਤੁਹਾਡੇ ਬ੍ਰਦਰ ਕੱਪੜੇ ਵਗੈਰਾ ਤੇ ਨਹੀਂ ਉਹਨਾਂ ਸ਼ਰਟ ਵਗੈਰਾ ਤੇ ਨਹੀਂ ਉਤਰਵਾਈ ਮਿਹਨਤ ਕਰੇ ਚਾਰ ਮਹੀਨੇ ਲਫ਼ਜ਼ ਲਫ਼ਜ਼ ਦੇ ਨਾਲ ਲੜ ਕੇ ਜਾਏ ਔਰ ਅੱਲਾ ਤੇ ਅੱਲਾ ਦੇ ਰਸੂਲ ਨੂੰ ਯਾਦ ਕਰਕੇ ਜਾਏ ਔਰ ਉੱਥੇ ਜਾ ਕੇ ਪਾਸ ਹੋਵੇ ਇਹਦੇ ਕੱਪੜੇ ਲਵਾ ਤੇ ਜਾਣ ਫੀਲ ਹੁੰਦਾ ਜੀ ਸਰ ਜੀ ਪਤਾ ਕੀ ਗੱਲ ਹੈ ਸਾਡੇ ਲੋਕ ਕਰਦੇ ਨਹੀਂ ਦੇਣਾ ਇੱਕ ਗਲਤੀ ਸੀ ਮੈਨੂੰ ਲੱਗ ਕੇ ਪੁਲਿਸ ਵਾਲਿਆਂ ਨੇ ਉਸ ਨੂੰ ਦੱਸ ਦਿੱਤਾ ਉਹਨਾਂ ਕਹਿ ਕੇ ਤੇਰੀ ਜਾਤ ਮਤਲਬ ਇੱਕ ਗਲਤੀ ਹੈ ਤੇਰੀ ਤੂੰ ਜਾ ਕੇ ਅਪੁਆਇੰਟਮੈਂਟ ਲੈ ਮੇਲ ਕਰ ਪੋਲੀਓ ਰੋਜ਼ਾ ਲੈ ਜੇ ਮੈਂ ਕਿਹਾ ਮੈਨੂੰ ਕੋਈ ਪੇਪਰ ਤੇ ਦੇ ਉਹਨਾਂ ਨੇ ਕਿਹਾ ਨਹੀਂ ਪੇਪਰ ਕੋਈ ਨਹੀਂ ਹੈ ਪੋਲੀਓ ਰੋਜ਼ਾ ਵਾਸਤੇ ਪੜ੍ਹਨੀ ਲੇਕਿਨ ਮੈਂ ਤੁਹਾਨੂੰ ਮੈਸੇਜ ਨਹੀਂ ਕੀਤਾ ਮੈਸੇਜ ਕਿਉਂ ਨਹੀਂ ਕੀਤਾ ਮੈਨੂੰ ਵੀ ਮਤਲਬ ਕਨਫਰਮ ਸੀ ਕਿ ਮੈਂ ਪਾਸ ਤੁਹਾਨੂੰ ਮੈਸੇਜ ਸਿਰਫ ਇਸ ਵਾਸਤੇ ਨਹੀਂ ਕੀਤਾ ਜਿਹੜੀ ਉਹਨਾਂ ਮਤਲਬ ਤਲਾਸ਼ੀ ਲਈ ਹੈ ਤੇ ਮੈਨੂੰ ਜ਼ਰਾ ਡਾਊਟ ਸੀ ਬਈ ਕੋਈ ਮਤਲਬ ਵਾਅਦਾ ਘਾਟਾ ਨਾ ਹੋਵੇ ਤੇ ਪਹਿਲੇ ਨਾ ਮੈਸੇਜ ਫਿਰ ਕੰਪਲੀਟ ਮੈਂ ਸਕੇਦਾ ਮੰਗਵਾ ਕੇ ਤੇ ਫਿਰ ਮੈਂ ਤੁਹਾਨੂੰ ਮੈਸੇਜ ਕੀਤਾ ਕੰਪਲੀਟ ਜੀ ਨਹੀਂ ਠੀਕ ਹੈ ਮੈਂ ਤੇ ਇਹ ਸਮਝਣਾ ਕਿ ਮਸ਼ੀਨਰੀ ਹੋਣੀ ਚਾਹੀਦੀ ਸਾਡੇ ਬ੍ਰਦਰ ਜਿਵੇਂ ਕਹਿ ਰਹੇ ਸੀ ਕਿ ਸਾਡੇ ਬੰਦੇ ਗੇਮਾਂ ਵੀ ਤੇ ਬਹੁਤ ਕਰਦੇ ਨੇ ਨਾ ਫਿਰ ਕੀ ਕਰਨ ਉਹ ਠੀਕ ਹੈ ਉਹਨਾਂ ਦਾ ਹੱਕ ਬਣਦਾ ਤਲਾਸ਼ੀ ਲੈਣਾ ਲੇਕਿਨ ਅੱਜ ਤੇ ਨਾ ਕੱਪੜੇ ਤੇ ਲਵਾਉਣਾ ਨਹੀਂ ਨਾ ਅੱਜ ਹੁਣ ਮਸ਼ੀਨਰੀ ਦਾ ਦੌਰ ਹੈ ਠੀਕ ਹੈ ਟੈਕਨੋਲੋਜੀ ਦਾ ਦੌਰ ਹੈ ਮਸ਼ੀਨਰੀ ਕੋਈ ਇਸ ਤਰ੍ਹਾਂ ਦੀ ਰੱਖਣ ਡਿਵਾਈਸ ਇਸ ਤਰ੍ਹਾਂ ਰੱਖਣ ਜਿਹੜੀ 100x100 ਚੈੱਕ ਕਰੇ ਕੱਪੜੇ ਲਵਾਉਣਾ ਮੇਰੇ ਹਿਸਾਬ ਦੇ ਨਾਲ ਅਗਰ ਮੈਂ ਗਲਤ ਕਹਿ ਰਿਹਾ ਤੇ ਮੈਨੂੰ ਤੁਸੀਂ ਦੱਸ ਸਕਦੇ ਹੋ ਕੱਪੜੇ ਲਵਾਉਣਾ ਇਨਸਾਨੀਅਤ ਦੀ ਤਜ਼ਲੀਲ ਹੈ ਠੀਕ ਹੈ ਔਰ ਐਸਾ ਮਾਸ਼ਾਅੱਲਾ ਯੰਗ ਮੈਨ ਜਿਹੜਾ ਮਿਹਨਤ ਕਰਕੇ ਪੜ੍ਹਾਈ ਕਰਕੇ ਗਿਆ ਤੇ ਬਹਰਹਾਲ ਬੜਾ ਮੈਨੂੰ ਤੇ ਖੁਸ਼ੀ ਫਖਰ ਵੀ ਹੈ ਔਰ ਅਫਸੋਸ ਵੀ ਹੈ ਇਹਨਾਂ ਦੇ ਤਰੀਕੇਕਾਰ ਤੇ ਬ੍ਰਦਰ ਕਹਿ ਰਹੇ ਨੇ ਕਿ ਕੱਪੜੇ ਲਵਾਏ ਗਏ ਸਿਵਾਏ ਇੱਕ ਮਤਲਬ ਸਤਰ ਛੁਪਾਉਣ ਤੋਂ ਇਲਾਵਾ ਮੇਰੇ ਸਾਰੇ ਕੱਪੜੇ ਲਵਾਏ ਗਏ ਫਿਰ ਕੰਨਾਂ ਦੇ ਵਿੱਚ ਲਾਈਟਾਂ ਮਾਰਦੇ ਸੀ ਵਾਲ ਝਾੜਦੇ ਸੀ ਮੇਰੇ ਔਰ ਫਿਰ ਮੈਨੂੰ ਪੁੱਛਦੇ ਸੀ ਕਿ ਤੂੰ ਕੀ ਕੀਤਾ ਕਿ ਤੇਰੀ ਇੱਕ ਗਲਤੀ ਹੋਈ ਹੈ ਉਹ ਭਾਈ ਮੈਂ ਪੜ੍ਹਿਆ ਅੱਲਾ ਨੇ ਮੈਨੂੰ ਦਿਮਾਗ ਦਿੱਤੇ ਹੈ ਔਰ ਮੈਂ ਅਲਾਮਾ ਇਕਬਾਲ ਸਾਹਿਬ ਦੇ ਦਾ ਬੱਚਾ ਵਾਂ ਇੰਜ ਆਖਣਾ ਸੀ ਹਾਂ ਸ਼ਾਹੀਨ ਹਾਂ ਮੈਂ ਅਲਾਮਾ ਇਕਬਾਲ ਸਾਹਿਬ ਦਾ ਤੇ ਤੁਸੀਂ ਕੀ ਸਮਝਦੇ ਹੋ ਅੱਲਾ ਜਾਣਦਾ ਸਾਡੇ ਅੱਗੇ ਇਹਨਾਂ ਨੇ ਇਟਾਲੀਅਨ ਕਿਤਾਬ ਰੱਖੀ ਸਾਡਿਆਂ ਜਵਾਨਾਂ ਨੇ ਪੜ੍ਹ ਕੇ ਦੱਸਤੀ ਇੰਜ ਦੀ ਪੜ੍ਹ ਕੇ ਸੁਣਾਈ ਕਿ ਇਹਨਾਂ ਦੇ ਆਪਣੇ ਜਵਾਨ ਜਿਹੜੇ ਨੇ ਫੇਲ ਹੋ ਕੇ ਆਉਂਦੇ ਨੇ ਔਰ ਸਾਡੇ ਜਵਾਨ ਨਾਰਾ ਮਾਰਦੇ ਹੱਸਦੇ ਆਉਂਦੇ ਨੇ ਤੇ ਕੱਲ ਨੂੰ ਕਦੀ ਇੰਜ ਹੋਵੇ ਨਾ ਇਹ ਆਵਣ ਸਾਡੇ ਪਾਕਿਸਤਾਨ ਅਸੀਂ ਆਖੇ ਨਹੀਂ ਉਰਦੂ ਵਿੱਚ ਹੀ ਕਰਨਾ ਜੇ ਜੀ ਜੀ ਲੱਗ ਪਤਾ ਨਾ ਜਾਏ ਤੇ ਬਹਰਹਾਲ ਚਲੋ ਮੈਂ ਸਮਝਣਾ ਬੜਾ ਮਾਸ਼ਾਅੱਲਾ ਨਾਂ ਰੋਸ਼ਨ ਕਰਦੇ ਹੋ ਪਏ ਔਰ ਦੱਸਦੇ ਹੋ ਪਏ ਕਿ ਅਸੀਂ ਪੜ੍ਹਾਈ ਦੇ ਮੈਦਾਨ ਵਿੱਚ ਵੀ ਸਭ ਤੋਂ ਅੱਗੇ ਹਾਂ ਅੱਲਾ ਦਾ ਬੜਾ ਫਜ਼ਲ ਹੈ ਮੈਂ ਗਲਤ ਆਪਣੇ ਕੋਲ ਨਹੀਂ ਕਹਿ ਰਿਹਾ ਦਸ ਬੰਦੇ ਇਟਾਲੀਅਨ ਭੇਜਣ ਇਹਨਾਂ ਦੇ ਮੁੰਡੇ ਤੇ ਕੁੜੀਆਂ
10 ਅਸੀਂ ਜਵਾਨ ਭੇਜਾਂਗੇ, ਸਾਡੇ 8 9 ਪਾਸ ਹੋ ਕੇ ਨਿਕਲਣਗੇ ਔਰ ਉਹਨਾਂ ਦੇ 4 5 ਪਾਸ ਹੋ ਕੇ ਨਿਕਲ, ਫਿਰ ਕਿਹੜਾ ਪੜ੍ਹਾਈ 'ਚ ਅੱਗੇ ਹੋਇਆ? ਸਾਡੇ ਜਵਾਨ ਇਹ ਹਰ ਮੈਦਾਨ 'ਚ ਮਾਸ਼ਾਅੱਲਾ ਸ਼ੇਰ ਨੇ। ਅਤੇ ਬੜੀ ਖੁਸ਼ੀ ਹੋਈ ਹੈ, ਮੈਂ ਦੁਬਾਰਾ ਕੰਗਰੈਚੁਲੇਸ਼ਨ ਆਖਾਂਗਾ ਸ਼ੁਏਬ ਅਖਤਰ ਸਾਹਿਬ, ਇਹਨਾਂ ਦਾ ਦਿਲ ਨੂੰ ਤਕਲੀਫ ਹੋਈ ਜ਼ਾਹਿਰ ਮਾਮਲੇ ਦੀ ਵਜ੍ਹਾ ਤੋਂ, ਅਸੀਂ ਦਿਲ ਖੋਲ੍ਹ ਕੇ ਇਹਨਾਂ ਨੂੰ ਦਾਤ ਦਿਆਂਗੇ। ਮੇਰੇ ਸਟੂਡੈਂਟ ਨੇ ਤਾੜੀਆਂ ਵੀ ਬ੍ਰਦਰ ਮਾਰੀਆਂ ਨੇ ਤੁਹਾਡੀ ਸ਼ਾਬਾਸ਼ੀ ਵਿੱਚ, ਲੇਕਿਨ ਸਰ ਏਡੇ ਫਖਰ ਨਾਲ ਅਸੀਂ ਉੱਥੇ ਜਾ ਕੇ ਗੱਲ ਕਰਨੇ ਆ ਤੇ ਸਿਰਫ ਮਤਲਬ ਤੁਹਾਡੇ ਸਿਰੇ ਉੱਤੇ ਕਰਨੇ ਆ। ਜੀਓ ਜੀਓ, ਕਿਆ ਮਤਲਬ ਸੈਨਿਕ ਮਿਹਨਤ ਕਰਵਾਈ ਹੁੰਦੀ ਤੇ ਅਸੀਂ ਇਹ ਗੱਲ ਕਰ ਸਕਦੇ, ਅਗਰ ਤੁਸੀਂ ਨਾ ਇਸ ਕਾਬਲ ਸਾਨੂੰ ਬਣਾ ਦਿਓ ਤੇ ਕਿੱਥੇ ਅਸੀਂ ਇਹ ਗੱਲ ਕਰ ਸਕਦੇ ਆ। ਅੱਲਾਹ ਤੁਹਾਨੂੰ ਜੀ, ਮੈਂ ਸਰ ਜੀ ਮੈਂ ਤੇ 8ਵੀਂ ਪਾਸ ਵੀ ਨਹੀਂ ਜੇ। ਲੋ ਜੀ 8ਵੀਂ ਪਾਸ ਨਹੀਂ ਬ੍ਰਦਰ ਨੇ, ਅੱਜ ਵੀ ਉਹ ਜਿਹੜੀ 8ਵੀਂ ਪਾਸ ਕੀਤੀ ਹੈ ਨਾ ਜਿੱਦਬਾਜ਼ੀ ਚ ਹਾਂ ਕਿ ਆਂਦੇ ਹਨ ਮੁੰਡੇ ਨਹੀਂ ਕਰਨਾ, ਮੈਂ ਜਿੱਦ ਜੇ ਫਿਰ ਅੱਜ ਮੈਂ ਕਰਕੇ ਤੁਹਾਨੂੰ ਦੱਸਾਂਗਾ। ਜੀ ਇਹ ਅੱਲਾਹ ਤਾਲਾ ਨੇ ਤੁਹਾਡੇ ਅੰਦਰ ਮਾਸ਼ਾਅੱਲਾ ਟੈਲੈਂਟ ਰੱਖਿਆ ਹੋਇਆ, ਲੇਕਿਨ ਸਾਨੂੰ ਕਈ ਵਾਰੀ ਖੁਦ ਨੀ ਪਤਾ ਹੁੰਦਾ, ਖੁਦ ਨੀ ਪਤਾ ਅੱਲਾਹ ਨੇ ਸਾਡੇ ਅੰਦਰ। ਵੇਖੋ ਨਾ, ਅਲਾਮਾ ਇਕਬਾਲ ਸਾਹਿਬ ਬਹੁਤ ਬੜੇ ਸ਼ਾਇਰ ਨੇ, ਅੱਲਾਹ ਤਾਲਾ ਨੇ ਬੜਾ ਦਿਮਾਗ, ਉਹ ਆਪਣੇ ਬਾਰੇ ਕੀ ਕਹਿ ਰਹੇ ਨੇ ਸੀ, ਕਹਿ ਰਹੇ ਨੇ, ਫਰਮਾ ਰਹੇ ਨੇ ਕਿ ਮੈਂ ਖੁਦ ਵੀ ਨਹੀਂ ਆਪਣੀ ਹਕੀਕਤ ਕਾ ਸ਼ਨਾਸਾ, ਕਿ ਮੈਨੂੰ ਨਹੀਂ ਪਤਾ ਮੇਰੀ ਹਕੀਕਤ ਕੀ ਹੈ, ਮੇਰੇ ਅੰਦਰ ਅੱਲਾਹ ਤਾਲਾ ਨੇ ਕੀ ਸਮੁੰਦਰ ਇਲਮ ਤੇ ਨੌਲੇਜ ਦਾ ਰੱਖਿਆ ਹੋਇਆ, ਮੈਨੂੰ ਖੁਦ ਵੀ ਨਹੀਂ ਆਪਣੀ ਹਕੀਕਤ ਕਾ ਸ਼ਨਾਸਾ, ਗਹਿਰਾ ਹੈ ਮੇਰੇ ਬਹਰੇ ਖਿਆਲਾਤ ਕਾ ਪਾਣੀ, ਔਰ ਇਕਬਾਲ ਵੀ ਇਕਬਾਲ ਸੇ ਆਗਾਹ ਨਹੀਂ ਹੈ, ਕੁਛ ਇਸ ਮੇ ਮਜ਼ਾਕ ਨਹੀਂ ਵੱਲਾ ਹੀ ਨਹੀਂ ਹੈ। ਯਾਨੀ ਆਪ ਫਰਮਾ ਰਹੇ ਨੇ ਕਿ ਮੇਰੇ ਅੰਦਰ ਰੱਬ ਨੇ ਕੀ ਕੀ ਰੱਖਿਆ ਹੈ, ਮੈਨੂੰ ਵੀ ਨੀ ਸਮਝ ਲੱਗ ਰਹੀ, ਇੰਜ ਦੇ ਚਮਤ ਮਤਲਬ ਚੀਜ਼ਾਂ ਹੀਰੇ ਤੇ ਜਵਾਹਰਾਤ ਲਫਜ਼ਾਂ ਦੀ ਸ਼ਕਲ ਚ ਨਿਕਲ ਰਹੇ ਨੇ। ਤੇ ਅੱਲਾ ਜਾਣਦਾ ਤੁਹਾਡੇ ਅੰਦਰ ਅੱਲਾ ਨੇ ਕਿੰਨਾ ਟੈਲੈਂਟ ਰੱਖਿਆ ਵਾ, ਅੱਜ ਅਸੀਂ ਦੇਖ ਰਹੇ ਹਾਂ, ਕੋਈ ਸਾਹਿਬ ਬੀ ਕਰ ਰਿਹਾ, ਕੋਈ ਚੀ ਕਰ ਰਿਹਾ, ਕੋਈ ਪੁਲਿਸ ਵਾਲਿਆਂ ਦੇ ਸਾਹਮਣੇ ਖੜੇ ਹੋ ਕੇ ਕਹਿ ਰਿਹਾ ਕਿ ਜਨਾਬ ਕਰਾਓ ਸਕੇਦਾ, ਤੁਸੀਂ ਸ਼ੁਏਬ ਅਖਤਰ ਕਹਿਣਾ ਸੀ ਤੁਸੀਂ ਵੀ ਕਰਨਾ ਸਕੇਦਾ ਸਰ ਤੇ ਮੈਂ ਵੀ ਕਰਨਾ, ਤੇ ਵੇਖਾਂਗੇ ਗਲਤੀਆਂ ਕਿਹਦੀਆਂ ਜ਼ਿਆਦਾ ਹੁੰਦੀਆਂ ਨੇ, ਸ਼ੁਗਰ ਹੀ ਸਹੀ ਆਖਦਾ ਮੇਰੇ ਦੂਜੇ ਮੁਜਾਹਿਦ ਬੈਠੇ ਨੇ। ਜ਼ਬਾਨ ਆਉਂਦੀ ਹੁੰਦੀ ਨਾ, ਜੇ ਤੇ ਜ਼ਬਾਨ ਆਉਂਦੀ ਹੁੰਦੀ ਫਿਰ ਤੇ ਯਕੀਨਨ ਇਹ ਗੱਲ ਹੋਣੀ ਸੀ। ਫਚਮ ਇਨ ਸੀਐਮ ਤੁਤੀ ਦੂ ਇਸ ਕੇਦਾ, ਮੇਰੇ ਦੂਜੇ ਮੁਜਾਹਿਦ ਸਟੂਡੈਂਟ ਬੈਠੇ ਨੇ, ਅੱਲਾਹ ਤਾਲਾ ਇਹਨਾਂ ਨੂੰ ਖੁਸ਼ਬਾਸ਼ ਰੱਖੇ, ਮੈਂ ਤੁਹਾਡੇ ਤੁਹਾਡੇ ਸਿਰ ਤੇ ਯਕੀਨ ਕਰੋ ਉੱਠ ਉੱਠ ਕੇ ਬੋਲਣਾ, ਮੇਰੇ ਕੋਲ ਗੱਲ ਕੋਈ ਨਹੀਂ ਹੈ, ਅਸੀਂ ਤੁਹਾਡੇ ਸਿਰ ਤੇ ਉੱਠ ਉੱਠ ਕੇ ਬੋਲਨੇ ਸਰ। ਜਜ਼ਾਕੱਲਾ, ਸਾਡੇ ਦੇ ਅਸੀਂ ਸਾਥੀ ਸਟੂਡੈਂਟ ਜੀ ਬਿਲਕੁਲ ਸਰ, ਸੋ ਇਹਨਾਂ ਇਹ ਸਾਰੇ ਸਾਹਿਬ ਇਨਸ਼ਾਅੱਲਾ ਅਨਕਰੀਬ ਜਾ ਰਹੇ ਨੇ ਪਤਨ ਤੇ ਐਗਜ਼ਾਮ ਵਾਸਤੇ, ਜਿਹੜਾ ਸਟੂਡੈਂਟ ਇਹ ਵਾਅਦਾ ਕਰਦਾ ਹੈ ਕਿ ਅਗਰ ਮੈਨੂੰ ਪੁਲਿਸ ਵਾਲਿਆਂ ਨੇ ਚੈੱਕ ਕੀਤਾ ਤੇ ਮੈਂ ਦੋ ਗੱਲਾਂ ਕਰਾਂਗਾ, ਕਿ ਇੱਕ ਤੇ ਸਰ ਹੁਣ ਚੈਕਿੰਗ ਤੋਂ ਬਾਅਦ ਮੁਸਕਰਾ ਕੇ ਗੱਲ ਕਰਨੀ, ਗੁੱਸੇ ਨਾਲ ਨੀ, ਨਾਰਾਜ਼ਗੀ ਲੜਾਈ ਨਹੀਂ ਕਰਕੇ ਆਉਣੀ, ਕਿ ਸਰ ਚੈਕਿੰਗ ਆਪਣੀ ਪੂਰੀ ਕਰੋ, ਮੁਤਮਇਨ ਹੋਵੋ, ਉਸ ਤੋਂ ਬਾਅਦ ਦੋ ਗੱਲਾਂ ਨੇ, ਇੱਕ ਸਕੇਦਾ ਮੈਂ ਕਰਨਾ, ਇੱਕ ਸਰ ਤੁਸੀਂ ਕਰਨਾ, ਔਰ ਦੇਖਨੇ ਆ ਗਲਤੀਆਂ ਕਿਹਦੀਆਂ ਜ਼ਿਆਦਾ। ਕਿਹੜਾ ਸਟੂਡੈਂਟ ਇਹ ਨਾਰਾ ਮਾਰੇਗਾ ਜੀ, ਮਾਈਕ ਖੋਲ ਕੇ ਦੱਸੋ ਪਲੀਜ਼। ਜੀ ਮੇਰੇ ਨਾਲ ਹੋਣਗੇ ਇਨਸ਼ਾਅੱਲਾ ਸਾਡੇ ਜੀ, ਇਨਸ਼ਾਅੱਲਾ ਹੋਏਗਾ, ਇਨਸ਼ਾਅੱਲਾ ਜ਼ਰੂਰ ਜੇ ਸਾਡੇ ਨਾਲ ਵੀ ਇਸ ਤਰ੍ਹਾਂ ਹੋਵੇਗੀ ਤਾਂ ਜ਼ਰੂਰ ਕਰਾਂਗੇ। ਜੀ ਉਹ ਜਸਪ੍ਰੀਤ ਜੀ ਭੈਣ ਹੋ ਕੇ ਬੋਲਦੇ ਨੇ ਪਏ, ਤੁਸੀਂ ਮੁੜਿਓ ਕੀ ਕਰਦੇ ਹੋ ਵੀ ਤੁਸੀਂ ਕੀ ਨਹੀਂ ਬੋਲਦੇ? ਸਰ ਜੀ ਮੇਰੇ ਨਾਲ ਪਿਛਲੀ ਵਾਰ ਵੀ ਹੋਇਆ ਹੈ, ਇਨਸ਼ਾਅੱਲਾ ਕਿਉਂ ਨਹੀਂ ਮਾਰਾਂਗੇ, ਧਿਆਨ ਕਰਦੇ ਨੇ ਤਿੰਨ ਮੈਨੂੰ ਗਿਣਤੀ ਚਾਹੀਦੀ ਹੈ, ਮਾਰਾਂਗੇ ਚਾਰ ਵਾਹ ਜੀ ਇਨਸ਼ਾਅੱਲਾ ਇਨਸ਼ਾਅੱਲਾ ਜਾਓ ਇਸ ਹਾਲਾਤ ਦੇ ਕੇ ਮਾਸ਼ਾਅੱਲਾ ਡਰ ਨੂੰ ਡਰਾ ਦਿਓ, ਸ਼ਾਹੀਨ ਕਹਿ ਕੇ ਉੜਾ ਕੇ, ਉਹ ਪਰਿੰਦੇ ਸੀ ਨਾ ਤੇ ਉਹ ਜੇਲ੍ਹ ਵਿੱਚ ਬੰਦ ਸੀ, ਹਾਲਾਂਕਿ ਨੱਸਣ ਦਾ ਰਾਹ ਆਇਆ ਸੀ ਥੋੜਾ ਜਿਹਾ, ਤੇ ਉਹ ਆਇਆ ਉਹਨਾਂ ਦਾ ਦੋਸਤ ਬਾਜ਼ ਸ਼ਾਹੀਨ, ਤੇ ਸੁਣਾਓ ਯਾਰ ਕੀ ਗੱਲ ਹੋਈ, ਗੱਲ ਕੀ ਹੋਣੀ ਹੈ, ਡੱਕ ਸੜਿਆ ਸਾਨੂੰ ਇਸ ਨੇ ਸ਼ਿਕਾਰੀ ਨੇ, ਤੇ ਉਹਨੇ ਕਿਹਾ ਸ਼ਾਹੀਨ ਕਹਿ ਕੇ ਉੜਾ ਯੇ ਕੈਦੀ ਪਰਿੰਦੂ ਸੇ, ਟਕਰਾਓ ਤੁਮ ਸਲਾਹੂ ਸੇ, ਉੜੋ ਖੂਹ ਮੇ ਨਹਾ ਕਰ, ਬਾਜ਼ੂ ਪੇ ਭਰੋਸਾ ਹੈ ਤੋ ਇਨਸਾਫ ਨਾ ਮਾਂਗ, ਇਸ ਦੌਰ ਮੇ ਪਛਤਾਏਗਾ ਜ਼ੰਜੀਰ ਹਿਲਾ ਕਰ, ਇੰਜ ਦਾ ਛਾ ਜੋ ਇੰਜ ਦੇ ਕੇ ਡਰ ਨੂੰ ਡਰਾ ਦਿਓ, ਠੀਕ ਹੈ ਨਾ, ਪੁਲਿਸ ਨੂੰ ਹੈਰਾਨ ਤੇ ਪਰੇਸ਼ਾਨ ਕਰ ਦਿਓ। ਸਰ ਜੀ ਇਨਫੋਰਮੇਸ਼ਨ ਹੈ ਉਹ ਚੀਜ਼ ਹੈ ਕੋਈ ਕੀ ਹਿਸਾਬ ਦਾ, ਕਿੰਨੇ ਕੋ ਕੋਈ ਚੈਪਟਰ ਹੁੰਦੇ ਨੇ, ਮੈਂ ਤੇ ਉਹਦਾ ਵੀ ਜ਼ੇਨ ਬਣਾਇਆ ਹੈ ਕਿਉਂਕਿ ਤੁਹਾਡੀ ਸਟੱਡੀ ਵੇਖ ਕੇ ਤੇ ਮੈਂ ਜ਼ੇਨ ਬਣਾਇਆ ਹੈ। ਅਰਵਿੰਦਰ ਸਿੰਘ ਸਾਹਿਬ, ਅਸੀਂ ਤੁਹਾਡਾ ਕਿੰਨਾ ਟਾਈਮ ਲੈ ਲਿਆ, ਟਾਈਮ ਜ਼ਿਆਦਾ ਲੈ ਲਿਆ, ਅਰਵਿੰਦਰ ਸਿੰਘ ਸਾਹਿਬ ਸਾਡੇ ਸਾਹਮਣੇ ਥੋੜਾ ਜਿਹਾ ਟਾਈਮ ਲਈਏ, ਸਾਡੇ ਕਾਬਲੇ ਇਤਰਾਮ ਨੇ ਸੀਨੀਅਰ ਭਾਜੀ ਨੇ ਅਰਵਿੰਦਰ ਸਿੰਘ ਸਾਹਿਬ, ਕਿਉਂਕਿ ਮੈਂ ਉਹਦਾ ਜ਼ੇਨ ਬਣਾਏ ਆ, ਜੇ ਮੈਂ ਸੋਚਾਂ ਜੇ ਮੈਂ ਬੀ ਕਰ ਸਕਦਾ ਅੱਲਾ ਪਾ ਅੱਲਾ ਦੇ ਹੁਕਮ ਨਾਲ ਮੈਂ ਚੀ ਵੀ ਕਰ ਲਾਂ। ਸਰ ਜੀ ਮਤਲਬ ਹੈ ਕਿ ਸਕੇਦਾ ਜਦੋਂ ਕਰਕੇ ਆਵੇ ਨਾ ਇਤਨੀ ਤਿਆਰੀ ਹੋਈ ਹੁੰਦੀ, ਇਤਨਾ ਈਜ਼ੀ ਹੁੰਦਾ ਹੈ ਕਿ ਹਰ ਬੰਦੇ ਦੇ ਦਿਲ ਕਰਦਾ ਹੈ ਕਿ ਅਗਰ ਇਹ ਇਤਨਾ ਆਸਾਨੀ ਨਾਲ ਅਸਾਂ ਕਰ ਲਿਆ
ਤੇ ਚੀ ਕਿਉਂ ਨਾ ਕਰੀਏ ਜੀ ਬੇਸ਼ੱਕ ਜੀ ਬਹੁਤ ਆਸਾਨ ਹੈ ਅੱਧਾ ਕੰਮ ਤੁਸੀਂ ਕਰ ਛੜਿਆ ਔਰ ਮੈਂ ਤੇ ਪਤਾ ਹੈ ਸ਼ੂਗਰ ਚ ਕਹਿ ਲੈਣਾ ਹੁੰਦਾ ਕਿ ਜਿਹੜਾ ਲਸਣ ਸੀ ਸਾਡੇ ਸਾਹਮਣੇ ਰੱਖਣਗੇ ਅਸੀਂ ਕਰ ਦਿਆਂਗੇ ਜਹਾਜ਼ ਦਾ ਰੱਖਣਗੇ ਤੇ ਉਹ ਵੀ ਕਰ ਦਿਆਂਗੇ ਔਰ ਅੱਲਾਹ ਤਾਲਾ ਨੇ ਤੁਹਾਡੀ ਬਰਕਤ ਦੇ ਨਾਲ ਜਹਾਜ਼ ਤੇ ਮੈਨੂੰ ਊਟਾ ਦੁਆ ਛੜਿਆ ਪਿਛਲੇ ਦਿਨਾਂ ਚ ਮਾਸ਼ਾ ਅੱਲਾਹ ਮੇਰਾ ਨੀ ਸੀ ਖਿਆਲ ਕਿ ਲੇਕਿਨ ਅੱਲਾਹ ਨੇ ਦੁਆ ਛੜਿਆ ਮੈਂ ਸਮਝਿਆ ਯਕੀਨ ਕਰੋ ਹੈਲੀਕਾਪਟਰ ਤੇ ਜਿਸ ਟਾਈਮ ਉੱਡਿਆ ਵਾ ਤੇ ਮੈਂ ਆਖਿਆ ਕਿ ਇਹ ਮੇਰੇ ਸਟੂਡੈਂਟਾਂ ਦੀਆਂ ਦੁਆਵਾਂ ਨੇ ਮੈਂ ਤੇ ਇੰਨੇ ਜੋਗਾ ਨਹੀਂ ਸੀ ਤੇ ਅੱਲਾਹ ਤਾਲਾ ਤੁਹਾਨੂੰ ਖੁਸ਼ਬਾਸ਼ ਰੱਖੇ ਆਬਾਦ ਰੱਖੇ ਕਾਮਯਾਬ ਫਰਮਾਏ ਅਲੀ ਵਕਾਸ ਸਾਹਿਬ ਨੂੰ ਬੈਰਗਾਮੋ ਤੂੰ ਇਹ ਮੁਬਾਰਕ ਸ਼ੋਏਬ ਅਖਤਰ ਸਾਹਿਬ ਨੂੰ ਮੁਬਾਰਕ ਨਈਮ ਅਖਤਰ ਸਾਹਿਬ ਨੂੰ ਹਰਿੰਦਰ ਸਿੰਘ ਸਾਹਿਬ ਔਰ ਜਿਹੜੇ ਮੇਰੇ ਦੂਸਰੇ ਦੋਸਤ ਨੇ ਇਹਨਾਂ ਨੂੰ ਐਡਵਾਂਸ ਮੁਬਾਰਕ ਇਹ ਬਿਲਕੁਲ ਦਿਲ ਨਾ ਛੋਟਾ ਕਰਨ ਇਹ ਨਾ ਕਹਿਣ ਕੇ ਤੇ ਲੈ ਗਏ ਅਸੀਂ ਅਜੇ ਇੱਥੇ ਹਾਂ ਰੌਣਕ ਲੱਗੀ ਰਹੇ ਔਰ ਇਨਸ਼ਾਅੱਲਾ ਰੌਣਕ ਦਸ ਦਿਨ ਹੋਏ ਨਾ ਤੇ ਮੈਂ ਅਪਾਇੰਟਮੈਂਟ ਵੀ ਲੈ ਲਈ ਅਗਲੇ ਮਹੀਨੇ ਵਾੜੇ ਔਰ ਜਿਹੜੇ ਪਾਸ ਹੋਣ ਵਾਲੇ ਨੇ ਇਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇੱਕ ਤੇ ਬ੍ਰਦਰ ਸਦਕਾ ਕਰਨਾ ਇਸ ਲਾਇਸੈਂਸ ਦੀ ਵਜ੍ਹਾ ਤੂੰ ਪਾਕਿਸਤਾਨ ਮਾੜੇ ਬੰਦੇ ਨੂੰ 100-200 ਯੂਰੋ ਜਿੰਨਾ ਹੋ ਸਕੇ ਦੇਣਾ ਜਾਣਾ ਇਨਸ਼ਾਅੱਲਾ ਮਿਲ ਜੂ ਤੁਹਾਡਾ ਕੰਮ ਸੀ ਖੋਲਣਾ ਤੇ ਮਿਹਨਤ ਕਰਨਾ ਉਹ ਤੁਸੀਂ ਕਰਕੇ ਵਹਾਈਏ ਬਾਕੀ ਮਤਲਬ ਇਹ ਸਟੂਡੈਂਟਾਂ ਪਬਲਿਕ ਇਹਨ ਅੱਗੇ ਲੈ ਕੇ ਚੱਲਣਾ ਤੇ ਬਾਕੀ ਸਰ ਮੇਰੀ ਤਰਫੋਂ ਤੁਹਾਡੀ ਪੂਰੀ ਟੀਮ ਨੂੰ ਮੁਬਾਰਕਬਾਦ ਸਪੈਸ਼ਲੀ ਜਿਹੜੇ ਮੈਡਮ ਹੈ ਕੁਇਜ਼ ਕਰਾਉਂਦੇ ਉਹਨਾਂ ਕਿਉਂਕਿ ਮੈਂ ਇੱਕ ਦਿਨ ਦੇ ਵਿੱਚ ਮਤਲਬ ਇਹ ਸਾਹਿਬ ਨੇ ਹੈਲਪ ਕਰ ਰਹੇ ਉਹਨਾਂ ਦਾ ਬਹੁਤ ਸ਼ੁਕਰੀਆ ਇੱਕ ਦਿਨ ਦੇ ਵਿੱਚ 10-10 15-15 ਮੈਸੇਜ ਕਰਦਾ ਰਿਹਾ ਤੇ ਮਤਲਬ ਇਹ ਇੰਜ ਦਾ ਉਹ ਸ਼ੁਕਰੀਆ ਅਲੀ ਵਕਾਸ ਸਾਹਿਬ ਸ਼ੁਏਬ ਸਾਹਿਬ ਅੱਲਾ ਹਾਫਿਜ਼ ਅਸਲਾਮ ਅਲੈਕੁਮ।